दास हाथ बन के त्यौंदा परमात्मा नू रंगले दिमाग च जगा दे नवी बैटरी वेद ते ग्रंथ लिया के वाच ले अनेकां मैता पढ़ ले बथेरा एल जबरा जुमैटरी मुश्किल नाल अंग्रेजां दी जुबान सिखी लायक प्रोफेसरा सिखा दे ऐसी लैटरी बाबू जी ते मेर करो अपना समझ बच्चा आजे नवी रचनी पंजाबी दी पुआए टरी सौ सौ प्रणाम रचा रंगला जहान जीने पंज वेले सीस मैं नवा करा सचे नू याद फेर जी दी बेंद जी दी कोख चों जन्म ले लिया सुरग मिलन मां पिता दा करा धन्नवाद तीसरा नंबर जेड़ा विद्या पढ़ाउण वाला काग तो हनस जो बनाउण वाला उस्ताद बाबू जी खलार दो फलावर दीवान विच चोग लैन कवि प्रचारक सनत साद जाबर जुलम कमा गए लाकरी अपना जो पर सिख आउंदे सामने निखर निखर के हो गल तवारीख ने मानी नानक सिख धर्म दे बानी आ गया चढ़ इंडिया ते बाबर बहुते जुलम कमा गया जाबर बहुती कर लुट मार गया पानीपत दी जंग मुगल तो लोधी हार गया जी मारे मर्द काट कर कंडियां होईयां सज वे आईयां रंडियां एती मार पई कुरलाने मिठे गुर कर मन लए पाने जो वरता करतार देंगे जद भी जुलम सिखाते हुए जुलम ने होर निखार दते होए गल तवारीख ने मानी नानक सिख धर्म दे बानी आ गया चढ़ इंडिया ते बाबर बहुते जुलम कमा गया जाबर बहुती कर लुट मार गया पानीपत दी जंग मुगल तो लोधी हार गया जी मारे मर्द काट कर कंडियां होईयां सज वे आईयां रंडियां एती मार पई कुरलाने मिठे गुर कर मन लए पाने जो वरता करतार देंगे जद भी जुलम सिखाते हुए जुलम ने होर निखार दते दी खातर बाबर मर गया खुद चरा राज हमायू कर गया अकबर राज समे कुछ पर जा उसनु मिलिया नेक दा दर्जा आदत छड़ गया कोड़ा दी हिंदुआ नाल जोड़ ले रिश्ते व्या के कुड़ी रठौड़ा दी जी फेरे ले ले कर पर कमिया उस दे जहांगीर पुत जमिया ओता स्याना दास सवर सी सिखा खिलाफ रहा कन पर सी चंदू दी गुफ्तार देंगे जद भी जुलम सिखाते हुए जुलम ने होर निखार दते हो चंदू लगर सिखी दी डुंगली लाती मुगल भूपनू उंगली खांदा मुगल गुरु ते खवियां अर्जन देव बीड़ के तवियां उते बठाता पापी ने हेठा अगन सीस विच रेता गर्म पवाता पापी ने जी अगने जिस्म बनाता कोला पंजवे गुरु छड गए चोला करके खत्म यात्रा जगदी रावी नदी कोल दी वगदी उस विच चुप्पे मार देंगे जद भी जुलम सिखाते हुए जुलम ने होर निखार दते हो छेवें गुरु ना दीन कबूलण यो
दीन कबूलन गल विच दो तलवारां झूलण खेड़ शिकार मान दे मौज करके त्यार सिखा दी फौज आहू ला दे मुगला देंगे चार लड़ाइया लड़िया के छड़ाते मुगला दे एकता करी वार सिंह पावर तख्त अकाल उसारे टावर उस था सत गुर लौन कचहरी कर दे आफर आदा शहरी सब दे काज सवार देंगे जद भी जुलम सिखाते हुए जुलम ने होर निखार दते होय औरंगजेब संभाल्या तख्त वद गए जबर जुलम दे लखते हिंदुओं जबरन मोमन करदा पापी नहीं खुदा तो डरदा नीयत रखदा खोटी सी फिफटी शेर जनेऊ लाके मगरों शकदा रोटी सी जी अफगर शेर लगाते लांबू करदे बिप कश्मीरी कांबू आगे तेग बहादुर पास मन के बिपरां दी अरदास ओना ने सरवार देंगे जद भी जुलम सिखाते होए जुलम ने होर निखार दते सदके गुरु गोबिंद सिंह जी दे सदके गुरु गोबिंद सिंह जी दे तुरिया दादा जी दी लीते शाही ठाठ बना लिया सारा खड़के नितरण जीत नगारा सिर ते सुंदी कलगी सींगे बाई तार नरेशां दी हिक सुन के बल गई सी जी पौंटा साहिब हरा के राजे अमृत प्याके ते सिंह साजे माता गुजरी ते पुत चारे भारत वर्षी उतों दीवार करजे सिरों उतार देंगे जद भी जुलम सिखाते होए जुलम ने होर निखार दते हो पहुंचन बेड़ त्यागिया चोड़ा माधो दास करया वस पोड़ा बख्शी बूंद अमीदी तुदनु तरफ पंजाब तोरिया युदनु देके सेना जिन्ना दी सरहंद बनूड़ संडौरा इट इट करती तिन्ना दी जी बड़िया तेज लड़ाइया लड़िया बढ़ते मुगल जिवें जड़चरिया गंगू अते सुचानंद चुकिया डंडा सने वजी दे ठुकिया कोलास तैनी मार देंगे जद भी जुलम सिखाते होए जुलम ने होर निखार दते हो बंदा बहादुर काफी लड़िया जा गुरदास नंगल तो फड़िया पिंजरे पाके लै गए दिल्ली जकड़े परे नूड़ के बैली करते कतल जलादा नेंगे मन्नी इन नदीन गुरु दे सचे मजा जाने जी बनिया फेर टवेल मिसला फिर दे सेंग वजाउंदे विसला लोग शिपरैन मार दे डाके पाते सूबियां दे गल स्यापे ओना सोटा थे यार्द देंगे जद भी जुलम सिखाते होए जुलम ने होर निखार दते हो गया तेज जुलम दा चक्कर फड़के केसां धारी फकारा बहुते चरखड़िया ते चाड़े न्याणे नेजां ते टंगपाड़े कुछड़ों खोके मावां द्यों ताचत साडा राजी जेकर उत्तर सावां द्यो जी पै गए मुगल मगर हथ धोके देते शहर पिंडा विच होके सिख दा जोसर वट के लियाओ अस्सी नगद रुपये पाओ थां थां लाश त्यार देंगे जद भी जुलम सिखाते होए जुलम ने होर निखार दते होए अहमद शाह ते नादर सुल्ले कर गए जुलम सिखाते खुले शीर्षक कौम दी जड़ नू पटता ढा हर मंदर सुनहरी अटता करीब अदबी गुर कर दी मत्सा रंगड़न चावे गणका पैन नवाबा दी वरदी दी खबरां होईयां बुढ़े जोड़े तुर पे दो अनखीले कौड़े रह गया मुगलां दा मूं अडिया सुन के सिर मस्से दा पटिया किधरे साज कलार देंगे जद भी जुलम सिखाते होए जुलम ने होर निखार दते हो अड़के लैण मुगल नाल टेटा अड़के लैण मुगल नाल टेटा नितरिया महा सिंह दा बेटा
ਉਸਦਾ ਵਾਂਗ ਨਵਾਬਾਂ ਟੌਰੇ ਕਬਜ਼ਾ ਕਰ ਲਿਆ ਸ਼ਹਿਰ ਲਾਹੌਰ ਉਸ ਤੇ ਬਿਆਲੂ ਕਾਦਰ ਸੀ ਮਾਲਕ ਤਾਜ ਤਖਤ ਦਾ ਬਣ ਗਿਆ ਸਿੰਘ ਰਣਜੀਤ ਬਹਾਦਰ ਸੀ ਜੀ ਜਿੱਤ ਲਈ ਪੰਜ ਨਦੀਆਂ ਦੀ ਧਰਤੀ ਮੁਗਲ ਹਕੂਮਤ ਚੱਲਦੀ ਕਰਦੀ ਸੇਵਾ ਭਾਵ ਬੜਾ ਸੀ ਅੰਦਰ ਮੜਦਾ ਸਿਉਣੇ ਸੇ ਹਰਿਮੰਦਰ ਬੁੰਗੇ ਨਵੇਂ ਉਸਾਰ ਦਿੱਤੇ ਜਦ ਵੀ ਜ਼ੁਲਮ ਸਿਖਾਂ ਤੇ ਹੋਏ ਜ਼ੁਲਮ ਨੇ ਹੋਰ ਨਿਖਾਰ ਦਿੱਤੇ ਬੇੜਾ ਧਿਆਨ ਸਿੰਘ ਦਾ ਬਹਿ ਗਿਆ ਸੀ ਸਿੱਖ ਰਾਜ ਉਸਰ ਕੇ ਟਹਿ ਗਿਆ ਦਿੱਲੀਓਂ ਆ ਗਏ ਗੋਰੇ ਚੜ ਕੇ ਲੈ ਗਏ ਕੁਵਰ ਨਿਆਣਾ ਫੜ ਕੇ ਛਿਪ ਚੜਾਤਾ ਗੋਰਿਆਂ ਨੇ ਜਿੰਦਾ ਰਾਣੀ ਨੂੰ ਵੀ ਜੇਲ ਚ ਪਾਤਾ ਗੋਰਿਆਂ ਨੇ ਜੀ ਫੇਰ ਫਰੰਗੀਆਂ ਜ਼ੁਲਮ ਵਧਾ ਤੇ ਫੂਕੇ ਤੋਪਾਂ ਨਾਲ ਉਡਾ ਦੇ ਜੈਤੋ ਅਤੇ ਗੁਰੂ ਕੇ ਬਾਗੇ ਕਰਗੀ ਭਸਮ ਸਿੱਖਾਂ ਨੂੰ ਆ ਗਏ ਜ਼ੁਲਮੀ ਭਾਂਬੜ ਠਾਰ ਦਿੱਤੇ ਜਦ ਵੀ ਜ਼ੁਲਮ ਸਿੱਖਾਂ ਤੇ ਹੋਏ ਜ਼ੁਲਮ ਨੇ ਹੋਰ ਨਿਖਾਰ ਦਿੱਤੇ ਹੋ ਸਿੱਖੋ ਹੁਣ ਵੀ ਨਾ ਘਬਰਾਓ ਬਿਰਤੀ ਗੁਰ ਚਰਨਾਂ ਨਾਲ ਲਾਓ ਜ਼ੋਰ ਵਖਾਦਾ ਜ਼ੋਰਾਵਰ ਨੇ ਤੁਹਾਡੇ ਇਸੇ ਨੇ ਦੁੱਖ ਹਰਨੇ ਸਹੀ ਬਤਾ ਦੂ ਰਸਤੇ ਨੂੰ ਸਤਿਗੁਰ ਦੇ ਮਦਰਸੇ ਆ ਜੋ ਬਣ ਕੇ ਬਸਤੇ ਨੂੰ ਜੀ ਹੁਣ ਦਾ ਸਮਾਂ ਪਰਖਦਾ ਆਇਆ ਸ਼੍ਰੀ ਅਕਾਲ ਤਖਤ ਨੂੰ ਢਾਇਆ ਮਰ ਕੇ ਸਿੰਘ ਬੜੇ ਨਿਰਦੋਸ਼ੇ ਬਾਬੂ ਕੁਲ ਫਿਰਦੇ ਅਫਸੋਸੇ ਹਾਂ ਦੇ ਨਾਰੇ ਮਾਰ ਦਿੱਤੇ ਜਦ ਵੀ ਜ਼ੁਲਮ ਸਿੱਖਾਂ ਤੇ ਹੋਏ ਜ਼ੁਲਮ ਨੇ ਹੋਰ ਨਿਖਾਰ ਦਿੱਤੇ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਹਰਾ ਜਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਪੰਗੰਗ ਬਗੂਤੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰਾ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਤਸੰਗ ਜੀ ਆਓ ਸਭ ਤੋਂ ਪਹਿਲਾਂ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਬਾਜਾਂ ਵਾਲੇ ਸਤਿਗੁਰੂ ਤਾਜਾਂ ਵਾਲੇ ਸਤਿਗੁਰੂ ਅਮਰਦ ਅਗੰਬੜੇ ਨੀਲੇ ਦੇਸ਼ਾਂ ਅਸਵਾਰ ਅੰਮ੍ਰਿਤ ਕੇ ਦਾਤੇ ਪੰਥ ਕੇ ਵਧਾਤੇ ਸ਼ਹੀਦ ਪਿਤਾ ਦੇ ਪੁੱਤਰ ਸ਼ਹੀਦ ਪੁੱਤਰਾਂ ਦੇ ਪਿਤਾ ਸ਼ਹਿਨਸ਼ਾਹ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ ਦੋਵੇਂ ਹੱਥ ਜੋੜ ਕੇ ਅਦਬ ਸਹਿਤ ਸਤਿਗੁਰਾਂ ਦੇ ਚਰਨਾਂ ਤੇ ਸੀਸ ਨੂੰ ਝੁਕਾ ਕਰਕੇ ਸਾਰੀ ਹੀ ਸੰਗਤ ਪਿਆਰ ਦਾ ਦਿਓ ਸਬੂਤ ਆਪਣੀਆਂ ਤੇ ਸਾਡੀਆਂ ਲਵਾਓ ਹਾਜ਼ਰੀਆਂ ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਗਾਂ ਵਾਲੇ ਹਾਂ ਕਿ ਅੱਜ ਦੇ ਇਸ ਕਲਯੁਗ ਦੇ ਸਮੇਂ ਦੇ ਵਿੱਚ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਸਾਡੇ ਉੱਤੇ ਅਪਾਰ ਰਹਿਮਤ ਕੀਤੀ ਹੈ ਬਖਸ਼ਿਸ਼ ਕੀਤੀ ਹੈ ਖਾਸ ਦ੍ਰਿਸ਼ਟੀ ਕਰਕੇ ਸਾਡੀ ਝੋਲੀ ਦੇ ਵਿੱਚ ਇਹ ਸਮਾਂ ਪਾਇਆ ਕਿ ਸਾਨੂੰ ਆਪਣੀ ਪਾਵਨ ਗੋਦ ਦਾ ਨਿੱਘਿਆ ਜਿਹੜਾ ਉਹ ਬਖਸ਼ਿਸ਼ ਕੀਤਾ ਗੁਰਮੁਖੋ ਪਿਆਰ ਵਾਲਿਆਂ ਵੱਲੋਂ ਸਟੇਜ 'ਤੇ ਚੜ੍ਹਨ ਤੋਂ ਪਹਿਲਾਂ ਹੁਕਮ ਹੋ ਗਿਆ ਕਿ ਆਹ ਕਵਿਤਾ ਜਿਹੜੀਆਂ ਉਹ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ ਦਸ ਤੋਂ ਪਹਿਲਾਂ ਬੜੀ ਹੀ ਸੁਹਿਰਦਤਾ ਦੇ ਨਾਲ ਗਿਆਨੀ ਸੁਲੱਖਣ ਸਿੰਘ ਜੀ ਦਮਦਮੇ ਟਕਸਾਲ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਕੇ ਗਏ ਹਾਂ ਗਿਆਨੀ ਜੀ ਨੂੰ ਜੀਓ ਆਖਦੇ ਹਾਂ ਜਥੇ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਗਿਆਨੀ ਗੁਰਵਿੰਦਰ ਸਿੰਘ ਜੀ ਡੇਮਰੂ ਸਾਡੇ ਵਿਚਕਾਰ ਪਹੁੰਚੇ ਨੇ ਜਿਨ੍ਹਾਂ ਨੂੰ ਜੀਓ ਆਖਦੇ ਹਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਗੁਰਮੁਖੋ ਪ੍ਰਬੰਧਕ ਸਾਹਿਬਾਨਾਂ ਵੱਲੋਂ ਹੁਕਮ ਹੋਇਆ ਕਿ ਆਪ ਜੀ ਦੇ ਨਾਲ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਬਾਬਾ ਇਹ ਕੌਮ ਬੇਖੌਫ ਖਾਲਸੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜੀਵਨ 'ਤੇ ਕੁਝ ਕਵਿਤਾਵਾਂ ਸਾਂਝੀਆਂ ਕੀਤੀਆਂ ਜਾਣ ਗੁਰਮੁਖੋ ਸੰਨ 1977 ਦੇ ਵਿੱਚ 25 ਅਗਸਤ ਮਹਾਂਪੁਰਖਾਂ ਦੇ ਹੱਥ ਦੇ ਵਿੱਚ ਕੌਮ ਦੀ ਵਾਗਡੋਰ ਆਈ ਅਤੇ ਜਿਨ੍ਹਾਂ ਨੇ ਆਉਂਦਿਆਂ ਹੀ ਕੌਮ ਦੀ ਨਬਜ਼ ਨੂੰ ਪਛਾਣਦਿਆਂ ਸਮੇਂ ਦੀ ਲਿਆਕਤ ਨੂੰ ਸਮਝਦਿਆਂ ਪੰਥ ਦੇ ਨੌਜਵਾਨਾਂ ਨੂੰ ਵੰਗਾਰ ਲਾਈ ਕਿ ਇਹ ਕੌਮ ਦੇ ਨੌਜਵਾਨੋਂ ਜੇਕਰ ਪੰਜਾਬ ਦੀ ਧਰਤੀ 'ਤੇ ਸਿਰ ਉੱਚਾ ਕਰਕੇ ਜਾਣਾ ਹੈ ਤਾਂ ਸਾਨੂੰ ਸ਼ਸਤਰਧਾਰੀ ਹੋਣਾ ਪਵੇਗਾ ਸਾਨੂੰ 5 ਕਕਾਰਾਂ ਦੀ ਵਰਦੀ ਧਾਰਨ ਕਰਕੇ ਮੈਦਾਨ ਦੇ ਵਿੱਚ ਨਿਤਰਨਾ ਪਵੇਗਾ ਕਿਉਂਕਿ ਭਾਰਤ ਦੀ ਸਰਕਾਰ ਸਾਨੂੰ ਚਪਲੀ ਦੇ ਥੱਲੇ ਲਾ ਕੇ ਰੱਖਣਾ ਚਾਹੁੰਦੀ ਹੈ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ 90% ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਪਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਿੱਖਾਂ ਨੂੰ 10 ਅਕਤੂਬਰ 1947 ਨੂੰ ਪਹਿਲਾ ਸਰੋਪਾ ਦਿੱਤਾ ਗਿਆ ਪਹਿਲਾ ਖਿਤਾਬ ਦਿੱਤਾ ਗਿਆ ਕਿ ਇਹ ਜਰਾਇਮ ਪੇਸ਼ਾ ਕੌਮ ਆ ਇਹ ਅੱਤਵਾਦੀ ਕੌਮ ਆ ਪੈਰ ਪੈਰ ਤੇ ਸਾਡੇ ਨਾਲ ਵਧੀਕੀਆਂ ਕੀਤੀਆਂ ਗਈਆਂ ਸਾਡਾ ਪਾਣੀ ਸਾਡੇ ਤੋਂ ਧੋਖੇ ਨਾਲ ਲੁੱਟਿਆ ਗਿਆ ਸਾਡੀ ਬਿਜਲੀ ਸਾਡੇ ਤੋਂ ਧੋਖੇ ਨਾਲ ਲੁੱਟੀ ਜਾ ਰਹੀ ਆ ਜੇਕਰ ਅਸੀਂ ਕਿਸੇ ਤੋਂ ਕੋਲਾ ਖਰੀਦਣਾ ਹੋਵੇ ਪੱਥਰ ਖਰੀਦਣਾ ਹੋਵੇ ਤਾਂ ਸਾਨੂੰ ਉਹਦਾ ਮੁੱਲ ਤੈਅ ਕਰਨਾ ਪੈਂਦਾ ਤੇ ਸਾਡੀਆਂ ਪੁੱਤਰਾਂ ਧੀਆਂ ਵਾਂਗ ਪਾਲੀਆਂ ਫਸਲਾਂ ਜਿਹੜੀਆਂ ਪੋਹ ਦੀਆਂ ਰਾਤਾਂ ਤੇ ਹਾੜ ਦੀਆਂ ਧੁੱਪਾਂ ਵਿੱਚ ਨੰਗੇ ਪੈਰੀ ਰਹਿ ਰਹਿ ਕੇ ਅਸੀਂ ਪਾਲਦੇ ਹਾਂ ਜਦੋਂ ਇਹਨੂੰ ਵੱਢ ਕੇ ਵੇਚਣ ਦੀ ਵਾਰੀ ਆਉਂਦੀ ਹੈ ਤੇ ਦਿੱਲੀ ਤੋਂ ਆ ਕੇ ਲਾਲੇ ਮੁੱਲ ਤੈਅ ਕਰਦੇ ਆ ਉਹ ਲਾਲੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਆਲੂ ਵੱਲਾਂ ਨੂੰ ਲੱਗਦੇ ਆ ਕਿ ਬੂਟਿਆਂ ਨੂੰ ਲੱਗਦੇ ਆ
किसानां नूं हक होना चाहीदा कि जिहड़ी फसल वह बीजन उहदा मुल वी खुद तय करन। साडे नौजवानां नूं अपना हक पछाणन दे लई लड़ना पवेगा, जूझना पवेगा। सानूं अमृतधारी तैयार बर तैयार होकर विचरना पवेगा। साडियां धीआं भैणां दी शरेआम चरस्तियां दे विच बेपत्ती कीती जांदी है। दिल्ली तो आके नरकधारी है साडे गल नूं पैंदे ने। उस वक्त पंजाब की धरती ते भारत की सरकार ने बड़ियां साजिशां तहत खुल्लियां छुट्टियां दे के एक गुरबचना नरकधारिया भेजा, जिहड़ा आके सिखां दी रौह रीत दे खिलाफ कूड़ प्रचार करदा सी। कहिंदा सी जेकर सिखां दे गुरु ने पंज प्यारे साजिया तो मैं सत सतारे साजांगा। धन साहिब श्री गुरु ग्रंथ साहिब सच्चे पातशाह जी के उपर दी लंघ के अपनी गद्दी दे उत्ते बैठा करदा सी। दुष्ट अपने घरवाली नूं माता साहिब कौर दसदा सी। गुरमुखो महापुरख संत ग्यानी जरनैल सिंह खालसा भिंडरांवाले ने यह सारा कुछ ना सहारदिआं होइआ नौजवानों को वंगार लाई है की कुछ आख्या। आओ बहत्तर कला छांदे रही प्यार दे नाल सरवण करिए जी। समा भयान की आ गया संत लगे ने कैन, उठ तुरपो सिख गबरुओ शस्त्र गल विच पैन। 1978 ਤੋਂ ਸੰਤ ਜਰਨੈਲ ਲਗਾ ਲਾਉਣ ਮੈਲ ਜਿਹੜੀ ਸੀ ਚਾੜੀ ਬਚਨ ਰੰਕਾਰੀ ਘਟਾਉਂਦਾ ਮਹਿਮਾ ਗੁਰੂ ਦੇ ਘਰ ਦੀ ਬਣ ਗਿਆ ਰੱਬ ਸੀ। ਟਕਸਾਲ ਦਮਦਮੀ ਦਾ 14ਵਾਂ ਯੋਧਾ ਰੁੱਡੇ ਪਿੰਡ ਯੋਧਾ ਸੂਰਮਾ ਉੱਠਿਆ ਨਾਲ ਸਵਾ ਬਸੀ। ਬਿਲਕੁਲ ਮੌਕੇ ਤੇ ਸਿੱਖਾਂ ਦੀ ਰਮਜ ਚੰਗੀ ਤਰ ਸਮਝ ਗਿਆ ਲਲਕਾਰ ਗੁੰਡੀ ਸਰਕਾਰ ਸਿੱਖਾਂ ਨੂੰ ਜਨ ਮਾਰ ਤੂੰ ਮਿੱਤਰ ਸਭ ਬੜਾ ਭਿਆਨਕ ਹੈ ਇਸ ਨੂੰ ਜਨ ਸੂਰਮੇ ਜਵਾਨੋ ਗੰਗਾ ਕਰ ਪਾਣਕ ਸ਼ਹਿਰਾ ਕੇਸ ਕੜਾ ਭਨ ਤਰ। 1978 ਤੋਂ ਸੰਤ ਜਰਨੈਲ ਲਗਾ ਲਾਉਣ ਮੈਲ ਜਿਹੜੀ ਸੀ ਚਾੜੀ ਬਚਨ ਰੰਕਾਰੀ ਘਟਾਉਂਦਾ ਮਹਿਮਾ ਗੁਰੂ ਦੇ ਘਰ ਦੀ ਬਣ ਗਿਆ ਰੱਬ ਸੀ। ਟਕਸਾਲ ਦਮਦਮੀ ਦਾ 14ਵਾਂ ਯੋਧਾ ਰੁੱਡੇ ਪਿੰਡ ਯੋਧਾ ਸੂਰਮਾ ਉੱਠਿਆ ਨਾਲ ਸਵਾ ਬਸੀ। ਬਿਲਕੁਲ ਮੌਕੇ ਤੇ ਸਿੱਖਾਂ ਦੀ ਰਮਜ ਚੰਗੀ ਤਰ ਸਮਝ ਗਿਆ ਲਲਕਾਰ ਗੁੰਡੀ ਸਰਕਾਰ ਸਿੱਖਾਂ ਨੂੰ ਜਨ ਮਾਰ ਤੂੰ ਮਿੱਤਰ ਸਭ ਬੜਾ ਭਿਆਨਕ ਹੈ ਇਸ ਨੂੰ ਜਨ ਸੂਰਮੇ ਜਨ ਗੰਗਾ ਕਰ ਪਾਣਕ ਸ਼ਹਿਰਾ ਕੇਸ ਕੜਾ ਭਨ ਤਰ। ਧਰਮ ਮਕਾਉਣੇ ਦਾ ਕਾਇਮ ਕਰ ਠੇਕਾ ਬਚਨ ਨੂੰ ਦੇਤਾ ਨਾਲ ਹੀ ਕਹਿਤਾ ਜਿੰਨਾ ਵੀ ਪੈਸਾ ਲਾਈ ਤੂੰ ਮਰਜ਼ੀ ਜੇ ਫੋਰਸ ਬਣਾਉਣੀ ਸਰਕਾਰ ਤੇਰੇ ਵੱਲ ਹੈ ਕਰੀ ਨਾ ਫਿਕਰ ਤੇ ਤਰ ਤੇ ਬਿੱਤਰ ਸਿੱਖਾਂ ਨੂੰ ਕਰਨਾ ਪੂਰੀ ਵਾਹ ਲਾਉਣੀ। ਫਿਰ ਪੁੱਤ ਬਦਲਦਾ ਜੀ ਹੋ ਗਿਆ ਕੈਮ ਚੱਕਣ ਲਈ ਵਹਿਮ ਗਿਆ ਹੁਣ ਜਾਗੋ ਸਕੀ ਤੇ ਭਾਗੋ ਤਾਣ ਕੇ ਲੰਮੀਆਂ ਪਏ ਤੇ ਫਿਕਰ ਪਏ ਤੇ ਫਿਕਰ ਸਭ ਬੜਾ ਭਿਆਨਕ ਹੈ ਇਸ ਨੂੰ ਜਨ ਸੂਰਮੇ ਜਨ ਗੰਗਾ ਕਰ ਪਾਣਕ ਸ਼ਹਿਰਾ ਕੇਸ ਕੜਾ ਭਨ ਤਰ। ਖਤਮ ਵੇਖ ਸਿੱਖਣਾ ਗੁੰਡੀ ਸਰਕਾਰ ਕਰੇ ਫਿਰ ਵਾਰ ਲੈ ਕੇ ਤਪ ਟੈਂਕ ਕਮਾਂਡੋ ਰਿੰਕ ਬੋਲ ਦੇ ਧਾਵਾ ਉੱਤੇ ਹਰ ਮੰਦਰ ਤੌਣ ਕਾਲ ਤਖਤ ਨੂੰ ਜੀ ਕਹਿਣ ਇਸ ਮਹਿਲ ਬੈਠਾ ਜਰਨੈਲ ਲੈ ਕੇ ਅਤਵਾਦੀ ਹੋਰ ਕਈ ਅੰਦਰ ਪੱਥਰ ਇੱਟ ਚੁੱਕਦੇ ਨੂੰ ਸੰਤ ਜੀ ਬੋਲੇ ਵਡਾ ਦੋ ਬੋਲੇ ਗੁਰੂ ਕੇ ਬਾਜੋ ਆਈ ਤੇ ਆਜ ਮਾਰ ਲੋ ਚੱਪਾ ਪਰਗੜੋ ਚੱਕਰ ਸਮ ਬੜਾ ਭਿਆਨਕ ਹੈ ਇਸ ਨੂੰ ਜਨ ਸੂਰਮੇ ਜਨ ਗੰਗਾ ਕਰ ਪਾਣਕ ਸ਼ਹਿਰਾ ਕੇਸ ਕੜਾ ਭੰਨ ਕਰ। 70 ਸਾਲ ਦੀ ਸੀ ਬੁੜੀ ਜਿਹੀ ਮਰ ਗਈ ਟੈਂਕ ਜੇ ਕਰ ਗਈ ਧੋਲਾ ਜਿਹਾ ਝਾਟਾ ਪਿਆ ਕੀ ਘਾਟਾ ਰਜੀਬਾ ਗੰਦਿਆ ਗੰਦੀ ਦਿਆ ਮੁੰਡਿਆ ਵਿੱਚ ਕਾਨਪੁਰੀ ਦੇ ਓਏ ਦਿੱਲੀ ਲਖਨਊ ਸਿੱਖਾਂ ਦਾ ਲਹੂ ਵਗਿਆ ਵਗ ਪਾਣੀ ਗੁੰਡੀ ਦਿਆ ਗੁੰਡਿਆ ਫਿਰ ਉੱਠੇ ਘਾੜ ਕੂਤੇ ਸਣੇ ਟਕਸਾਲ ਫਟੇ ਨਾਲ ਬਬਰ ਵੀ ਕਹਿਣ ਨਹੀਂ ਹੁਣ ਸਹਿਨ ਜ਼ੁਲਮ ਨੂੰ ਕਰਨ ਜੋਗੇ ਉਹ ਨਿਕਰ ਸਭ ਬੜਾ ਭਿਆਨਕ ਹੈ ਇਸ ਨੂੰ ਜਨ ਸੂਰਮੇ ਜਨ ਗੰਗਾ ਕਰ ਪਾਣਕ ਸ਼ਹਿਰਾ ਕੇਸ ਕੜਾ ਭਨ ਕਰ। ਨਸ਼ੇ ਸ਼ਰਾਬਾਂ ਦੇ ਗੋਲੀਆਂ ਫੀਮ ਤਰੋਣ ਜ਼ਮੀਨ ਸਿਗਰਟਾਂ ਜਰਦਾ ਕਰ ਨਖੇ ਕਰਦਾ ਗੱਭਰੂ ਨਸ਼ੇ ਸੇ ਤਨੋ ਖਾਂਦੇ ਵਾਂਗਰਾਂ ਕੁਣ ਦੇ ਗੰਦੇ ਗੀਤ ਸੁਣੋ ਨਾ ਜੀ ਪੌਣ ਐਵੇਂ ਡੰਡ ਜੇ ਪੱਕਣ ਨਿਤ ਗੰਦ ਜੇ ਰਹਿਣ ਨਿਤ ਇੱਜਤਾਂ ਭੈਣਾਂ ਦੀਆਂ ਪੁਣ ਦੇ ਸਾਰੇ ਵੀਰ ਭੈਣ ਗਾਤਰੇ ਭੈਣ ਪੂਰੇ ਸਿੰਘ ਸੱਜ ਕੇ ਬੁਰਾ ਫਤ ਗੱਜ ਕੇ ਬੁਰਾ ਦੀ ਬਖਸ਼ ਸਕੀ ਨਾ ਦੱਸੋ ਸਕੀ ਨਾ ਦੱਸੋ ਸਭ ਬੜਾ ਭਿਆਨਕ ਹੈ ਇਸ ਨੂੰ ਜਨ ਸੂਰਮੇ ਜਨ ਗੰਗਾ ਕਰ ਪਾਣਕ ਸ਼ਹਿਰਾ ਕੇਸ ਕੜਾ ਪਾਣ ਤਰੋ। ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਵੰਗਾਰ ਨੂੰ ਸਵੀਕਾਰ ਦਿਆਂ ਨੌਜਵਾਨਾਂ ਨੇ ਆਪਣੇ ਨਿੱਜੀ ਘਰ ਬਾਰ ਤਿਆਗ ਕੇ ਤੇ ਕੌਮੀ ਘਰ ਦੇ ਲਈ ਜੂਝਣ ਦਾ ਫੈਸਲਾ ਕੀਤਾ ਤੇ ਪੰਜਾਬ ਦੇ ਸਿੱਖ ਚਿਹਰੇ ਵਾਲੇ ਲੀਡਰਾਂ ਨੂੰ ਇਹ ਸਾਰਾ ਕੁਝ ਅੱਖ ਦੇ ਵਿੱਚ ਵਾਲ ਵੰਗਰ ਅੜਕਣ ਲੱਗ ਪਿਆ। ਇਹਨਾਂ ਨੇ ਦਿੱਲੀ ਦਰਬਾਰ ਨੂੰ ਚਿੱਠੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਕਿ ਰੋਕ ਸਕਦੇ ਹੋ ਤਾਂ ਰੋਕ ਲਓ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਡੇ ਤੇ ਤੁਹਾਡੇ ਦੋਵਾਂ ਦਾ ਰਾਹ ਦਾ ਰੋੜਾ ਬਣੇਗਾ।
ਸਾਡੀ ਕੁਰਸੀ ਵੀ ਇੱਥੋਂ ਜਾਂਦੀ ਰਹੇਗੀ ਤੇ ਤੁਹਾਡੇ ਹੱਥ ਪੱਲੇ ਵੀ ਕੁਝ ਨਹੀਂ ਜੋ ਪੈਣਾ। ਕਿਸੇ ਵੀ ਤਰੀਕੇ ਇਹਨੂੰ ਰੋਕਣਾ ਕਰੋ। ਇਹ ਨੌਜਵਾਨਾਂ ਦੀ ਭਰਮਾਰ ਕਰ ਰਿਹਾ, ਇਹ ਬੰਬ ਬਣਾਉਣ ਦਾ ਕੰਮ ਕਰ ਰਿਹਾ, ਇਹਨੇ ਤੁਹਾਡੇ ਹਾਮੀ ਗੁਰਬਚਨ ਸਿੰਘ ਵਰਗੇ ਮਾਰ ਮੁਕਾਏ ਨੇ, ਇਹ ਹਥਿਆਰਾਂ ਦੀ ਭਰਮਾਰ ਕਰ ਰਿਹਾ ਏ। ਕੁਝ ਲੋਕਾਂ ਨੇ ਇਹ ਆਖਿਆ ਕਿ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਹਿੰਦੂਆਂ ਦੇ ਕੱਟੜ ਵਿਰੋਧੀ ਆ, ਪਰ ਅਕਸਰ ਮਹਾਂਪੁਰਖ ਸਟੇਜਾਂ ਤੋਂ ਇਹ ਬਚਨ ਕਰਿਆ ਕਰਦੇ ਨੇ ਕਿ ਧੀ ਚਾਹੇ ਕਿਸੇ ਹਿੰਦੂ ਦੀ ਹੋਵੇ, ਧੀ ਚਾਹੇ ਕਿਸੇ ਸਿੱਖ ਦੀ ਹੋਵੇ, ਧੀ ਚਾਹੇ ਕਿਸੇ ਮੁਸਲਮਾਨ ਦੀ ਹੋਵੇ, ਜਿਹੜਾ ਉਹਦੀ ਇੱਜ਼ਤ ਨਾਲ ਖੇਡਣ ਦੀ ਕੋਸ਼ਿਸ਼ ਕਰਦਾ, ਉਹਦੀ ਬੇਪਤੀ ਕਰਦਾ, ਉਹਨੂੰ ਸੋਧ ਕੇ ਗੱਡੀ ਚੜਾ ਕੇ ਮੇਰੇ ਕੋਲ ਆ ਜਾਓ, ਮੈਂ ਸਾਂਭਾਂਗਾ। ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲਾ ਜਰਨੈਲ ਕਿਸ ਵਕਤ ਭਾਰਤ ਦੀ ਤੇ ਪੰਜਾਬ ਦੀ ਸਰਕਾਰ ਦੀ ਅੱਖ ਵਿੱਚ ਰੜਕਣ ਲੱਗ ਪਿਆ, ਇਹ ਕਿਸੇ ਨੂੰ ਕੁਝ ਸਮਝ ਨਾ ਆਇਆ। ਤੇ ਦਿੱਲੀ ਦਰਬਾਰ ਜਿਹੜੀ ਪਹਿਲਾਂ ਹੀ ਸੋਚਦੀ ਸੀ ਕਿ ਸਿੱਖਾਂ ਦੀ ਨਸਲਕੁਸ਼ੀ ਕੀਤੀ ਜਾਵੇ, ਸਿੱਖਾਂ ਨੂੰ ਚਪਲੀ ਥੱਲੇ ਲਾ ਕੇ ਰੱਖਿਆ ਜਾਵੇ, ਇਹਨੂੰ ਆਪਣਾ ਰਾਹ ਸੀ ਜਿਹੜਾ ਉਹ ਹੋਰ ਪੱਧਰਾ ਦਿਸਦਾ ਨਜ਼ਰ ਆਇਆ। ਭਾਰਤ ਦੀ ਸਰਕਾਰ ਦਿੱਲੀ ਦਰਬਾਰ ਬੀਬੀ ਇੰਦਰਾ ਗਾਂਧੀ ਨੇ ਆਪਣੇ ਚੋਣਵੇਂ ਜਰਨੈਲਾਂ ਨੂੰ ਆਪਣੇ ਕੋਲ ਬੁਲਾਇਆ ਏ। ਹੰਗਾਮੀ ਮੀਟਿੰਗ ਸੱਦੀ ਗਈ ਤੇ ਹੰਗਾਮੀ ਮੀਟਿੰਗ ਦੇ ਵਿੱਚ ਉਦੇਸ਼ ਦਿੱਤੇ ਗਏ ਕਿ ਕਿਸੇ ਵੀ ਤਰੀਕੇ ਜਿਉਂਦਿਆਂ ਜਾਂ ਮੁਰਦਿਆਂ ਫੜ ਕੇ ਭਿੰਡਰਾਂ ਵਾਲੇ ਨੂੰ ਮੇਰੇ ਕੋਲ ਪੇਸ਼ ਕਰੋ। ਇਹ ਦਿੱਲੀ ਦੇ ਤਖ਼ਤ ਨੂੰ ਅਕਾਲ ਤਖ਼ਤ ਸਾਹਿਬ ਤੋਂ ਖੜ ਕੇ ਵੰਗਾਰਨ ਲੱਗ ਪਿਆ ਏ। ਇਹ ਨੌਜਵਾਨਾਂ ਦੀ ਭਰਮਾਰ ਕਰ ਰਿਹਾ, ਨੌਜਵਾਨਾਂ ਨੂੰ ਹਥਿਆਰ ਚੁੱਕਣ ਦੇ ਲਈ ਮਜਬੂਰ ਕਰ ਰਿਹਾ ਏ। ਇਹ ਹਿੰਦੂ ਮੁਸਲਮਾਨ ਸਿੱਖਾਂ ਨੂੰ ਨਾਲ ਲੈ ਕੇ ਚੱਲਦਾ ਏ। ਕਿਸੇ ਵੀ ਤਰੀਕੇ ਜੋ ਕੁਝ ਤੁਹਾਨੂੰ ਚਾਹੀਦਾ ਏ, ਟੈਂਕ ਚਾਹੀਦੇ ਆ, ਤੋਪਾਂ ਚਾਹੀਦੀਆਂ ਨੇ, ਮਸ਼ੀਨ ਗੰਨਾਂ ਚਾਹੀਦੀਆਂ, ਜੋ ਕੁਝ ਚਾਹੀਦਾ, ਜਿੰਨੀ ਫੌਜ ਦੀ ਗਿਣਤੀ ਚਾਹੀਦੀ ਆ ਲੈ ਕੇ ਜਾਓ, ਪਰ ਭਿੰਡਰਾਂ ਵਾਲੇ ਨੂੰ ਕਿਸੇ ਵੀ ਤਰੀਕੇ ਮੇਰੇ ਕੋਲ ਪੇਸ਼ ਕਰੋ। ਜੋ ਵੀ ਤੁਹਾਨੂੰ ਇਹਦਾ ਹਾਮੀ ਦਿਸਦਾ ਏ ਉਹਨੂੰ ਮਾਰ ਮੁਕਾਵੋ। ਕਿਸ ਤਰ੍ਹਾਂ ਬੀਬੀ ਇੰਦਰਾ ਗਾਂਧੀ ਆਪਣੇ ਜਰਨੈਲਾਂ ਨੂੰ ਹਦਾਇਤਾਂ ਕਰਕੇ ਪੰਜਾਬ ਦੀ ਧਰਤੀ ਵੱਲ ਨੂੰ ਰਵਾਨਾ ਕਰਦੀ ਆ, ਆਓ ਕਰਤਾ ਰਹੇ ਪਿਆਰ ਦੇ ਨਾਲ ਸਰਵ। ਭਿੰਡਰਾਂ ਵਾਲਾ ਲਿਆਵਣਾ ਫੜ ਕੇ ਮੇਰੇ ਪਾਸ, ਖਤਰਾ ਹੈ ਸਰਕਾਰ ਨੂੰ ਸੋਚਾਂ ਮੈਂ ਅਡਵਾਂਸ। ਉਹ ਜਰਨਲ ਘਰ ਨਾਲ ਸਾਦਕੇ ਕਹਿੰਦਰਾ ਰਾਣੀ, ਸਿਰ ਉਤੋਂ ਦੀ ਲੰਘਿਆ ਕਹਿੰਦੀ ਹੁਣ ਪਾਣੀ। ਰੋੜ ਵਾਂਗਰਾ ਮੇਰੀਆਂ ਅੱਖਾਂ ਵਿੱਚ ਰੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ। ਉਹ ਜਰਨਲ ਘਰ ਨਾਲ ਸਾਦਕੇ ਕਹਿੰਦਰਾ ਰਾਣੀ, ਸਿਰ ਉਤੋਂ ਦੀ ਲੰਘਿਆ ਕਹਿੰਦੀ ਹੁਣ ਪਾਣੀ। ਰੋੜ ਵਾਂਗਰਾ ਮੇਰੀਆਂ ਅੱਖਾਂ ਵਿੱਚ ਰੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ। ਦਿੱਲੀ ਦੇ ਜੋ ਤਖਤ ਤੋਂ ਪੂਰਾ ਨਾ ਡਰਦਾ, ਜਿਹੜਾ ਮੇਰੇ ਹੁਕਮ ਦੀ ਪਰਵਾਹ ਨਾ ਕਰਦਾ। ਹੱਥ ਦਾ ਲਵਾਂਗਾ ਤੁਹਾਡੇ ਤੋਂ ਲੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ। ਹੋ ਆਪੇ ਕਰਦਾ ਫੈਸਲੇ ਉਹਨੇ ਹੱਦ ਕਰਤੀ, ਕਿਤੇ ਆਪਣੀ ਫੌਜ ਵਿੱਚ ਇਹਨੇ ਗੱਭਰੂ ਭਰਤੀ। ਮੈਨੂੰ ਦਿੱਤੀ ਅਕਾਲ ਤੋਂ ਪੰਗਾਰੇ ਖੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ। ਗੁਰਬਚਨ ਸਿੰਘ ਜੇ ਅਸਾਂ ਦੇ ਇਹਨੇ ਹਾਮੀ ਮਾਰੇ, ਲੁਕਦੇ ਉਹਦੇ ਕੋਲ ਨੇ ਸਭ ਜਾਹਤ ਯਾਰੇ। ਹੋਣੀ ਜਾਪੇ ਉਸ ਦੇ ਸਿਰ ਉੱਤੇ ਕੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ। ਗਨ ਮਸ਼ੀਨਾਂ ਬੀੜ ਲਓ ਤੁਸੀਂ ਪਾਸੇ ਚਾਰੇ, ਲੈ ਬਖਤਰ ਬੰਦ ਗੱਡੀਆਂ ਪਾ ਦਿਓ ਖਲਾਰੇ। ਹੱਲਾ ਬੋਲੋ ਉਸ ਤੇ ਕਰੜਾਈਆਂ ਕਰਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ। ਹੋਏ ਅੰਮ੍ਰਿਤ ਧਾਰੀ ਦਿਸੇ ਜੋ ਸਭ ਮਾਰ ਮੁਕਾਵੋ, ਭਿੰਡਰਾਂ ਵਾਲਾ ਬੰਨ ਕੇ ਮਸ਼ਕਾਂ ਲੈ ਆਵੋ। ਪਾਇਆ ਜਿਹੜਾ ਅੱਖ ਵਿੱਚ ਨਾ ਮੁੜ ਕੇ ਰੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰਦੇ ਹੋ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ। ਹੋਏ ਆਲਮ ਵਾਲੀ ਆਖਦੀ ਸਭ ਚੇਲੇ ਉਹਦੇ, ਤੋਪਾਂ ਨਾਲ
ਉਡਾ ਦਿਓ ਸਾਬ ਜੰਗੀ ਉਹਦੇ ਲਿਖੇ ਜਾਣ ਕੇ ਕੋਮਲਾ ਅੱਜ ਖੂਨੀ ਵਰ ਕੇ ਮਾਰ ਦਿਓ ਜਰਨੈਲ ਸਿੰਘ ਜਾ ਲਿਆਵੋ ਫੜ ਕੇ ਮਾਰ ਦਿਓ ਜਰਨੈਲ ਸਿੰਘ ਜਾ ਲਿਆਵੋ ਫੜ ਕੇ ਬੀਬੀ ਇੰਦਰਾ ਗਾਂਧੀ ਦੀਆਂ ਹਦਾਇਤਾਂ ਤੇ ਭਾਰਤ ਦੀ ਸਰਕਾਰ ਨੇ ਪੰਜਾਬ ਵੱਲ ਨੂੰ ਫੌਜ ਚਾੜ ਦਿੱਤੀ। ਜੂਨ ਮਹੀਨਾ ਸੰਨ 1984 6 ਲੱਖ ਫੌਜ ਦੀ ਗਿਣਤੀ ਪੰਜਾਬ ਦੇ ਵਿੱਚ ਉਤਾਰੀ ਗਈ, ਜਿਸ ਦੇ ਵਿੱਚੋਂ ਕੁਝ ਹਿੱਸਾ ਪੂਰੇ ਪੰਜਾਬ ਦੇ ਵਿੱਚ ਖਿਲਾਰ ਦਿੱਤਾ ਗਿਆ ਤੇ ਕੁਝ ਹਿੱਸੇ ਨੇ ਆ ਕੇ ਦਰਬਾਰ ਸਾਹਿਬ ਸਮੂਹ ਨੂੰ ਘੇਰਾ ਪਾਇਆ, ਦਰਬਾਰ ਸਾਹਿਬ ਕੰਪਲੈਕਸ ਨੂੰ ਘੇਰਾ ਪਾਇਆ। ਭਾਰਤ ਦੀ ਸਰਕਾਰ ਨੇ ਬੜੀ ਹੀ ਸੋਚੀ ਸਮਝੀ ਸਾਜ਼ਿਸ਼ ਤਹਿਤ ਸਿੱਖਾਂ ਨੂੰ ਦਰਬਾਰ ਸਾਹਿਬ ਵਿੱਚ ਅੰਦਰ ਆਉਣ ਦੀ ਇਜਾਜ਼ਤ ਦਿੱਤੀ ਤੇ ਬਾਹਰ ਆਉਣ ਦੀ ਇਜਾਜ਼ਤ ਨਾ ਦਿੱਤੀ, ਕਿਉਂਕਿ ਇਹ ਚਾਹੁੰਦੇ ਸੀ ਕਿ ਵੱਧ ਤੋਂ ਵੱਧ ਸਿੱਖਾਂ ਦਾ ਕਤਲੇਆਮ ਕੀਤਾ ਜਾ ਸਕੇ, ਵੱਧ ਤੋਂ ਵੱਧ ਸਿੱਖਾਂ ਦਾ ਲਹੂ ਆ ਜਿਹੜਾ ਉਹ ਵਹਾਇਆ ਜਾਵੇ। ਕੁਝ ਲੋਕਾਂ ਦਾ ਇਹ ਵਿਚਾਰ ਆ, ਕੁਝ ਲੋਕਾਂ ਦਾ ਇਹ ਸੁਝਾਅ ਏ, ਕਹਿੰਦੇ ਜੇਕਰ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਪਣੇ ਸਾਥੀ ਸਿੰਘਾਂ ਦੇ ਨਾਲ ਹਥਿਆਰ ਲੈ ਕੇ ਅਕਾਲ ਤਖ਼ਤ ਸਾਹਿਬ ਤੇ ਨਾ ਜਾਂਦੇ ਤੇ ਸ਼ਾਇਦ ਇਹ ਹਮਲਾ ਨਹੀਂ ਸੀ ਹੋਣਾ। ਪਰ ਗੁਰਮੁਖੋ, ਉਹਨਾਂ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ 37 ਗੁਰੂ ਘਰਾਂ ਦੇ ਉੱਤੇ ਹੋਰ ਹਮਲਾ ਕੀਤਾ ਗਿਆ, ਸਾਰਿਆਂ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਹੀਂ ਸੀ। ਭਾਰਤ ਦੀ ਸਰਕਾਰ ਨੇ ਕੇਵਲ ਸਿੱਖਾਂ ਨੂੰ ਅਹਿਸਾਸ ਕਰਵਾਉਣ ਦੇ ਲਈ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਬਗਾਨੇ ਹੋ, ਅਸੀਂ ਤੁਹਾਨੂੰ ਆਪਣੇ ਦੇਸ਼ ਦੇ ਵਾਸੀ ਨਹੀਂ ਸਮਝਦੇ, ਇਸ ਗੱਲ ਦਾ ਅਹਿਸਾਸ ਕਰਵਾਉਣ ਦੇ ਲਈ ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਬਣਾ ਕੇ ਰੱਖਣ ਦੇ ਲਈ ਸਾਡੇ ਉੱਤੇ ਇਹ ਹਮਲਾ ਕੀਤਾ। 1 ਤੇ 2 ਜੂਨ ਨੂੰ ਗੁਰਮੁਖੋ ਇਹਨਾਂ ਨੇ ਹਲਕੀ ਜੀ ਗੋਲਾਬਾਰੀ ਕੀਤੀ ਹੈ ਚੈੱਕ ਕਰਨ ਦੇ ਲਈ ਕਿ ਸਿੰਘਾਂ ਕੋਲ ਅੰਦਰ ਕਿੰਨੇ ਕੁ ਹਥਿਆਰ ਨੇ ਤੇ ਲੜਨ ਵਾਲੇ ਅੰਦਰ ਕਿੰਨੇ ਕਿ ਨੇ, ਤੇ ਅੰਦਰੋਂ ਸਿੰਘਾਂ ਨੇ ਪੱਕੀਆਂ ਰਾਈਫਲਾਂ ਤੇ 315 ਬੋਰ ਤੇ 12 ਬੋਰ ਰਾਈਫਲਾਂ ਨਾਲ ਫਾਇਰ ਕੀਤੇ ਤੇ ਭਾਰਤ ਦੀ ਫੌਜ ਦੀਆਂ ਅੱਖਾਂ ਦੇ ਵਿੱਚ ਚਮਕ ਆਈ ਆ। ਕਹਿੰਦੇ ਭਿੰਡਰਾਂ ਵਾਲਾ ਅੰਦਰ ਕੜਾਹ ਖਾਣਿਆਂ ਦਾ ਟੋਲਾ ਲੈ ਕੇ ਬੈਠਾ ਏ, ਅਸੀਂ 3-4 ਘੰਟੇ ਦੇ ਵਿੱਚ ਸਾਰਾ ਓਪਰੇਸ਼ਨ ਮੁਕਾ ਕੇ ਕੱਲ੍ਹ ਦੀ ਦੁਪਹਿਰ ਤੱਕ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਦਿੱਲੀ ਦਰਬਾਰ ਬੀਬੀ ਇੰਦਰਾ ਗਾਂਧੀ ਦੇ ਜਿਉਂਦਿਆਂ ਜਾਂ ਮੁਰਦਿਆਂ ਪੇਸ਼ ਕਰ ਦੇਵਾਂਗੇ। ਪਰ ਇਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਅੰਦਰ ਉਹ ਬੈਠੇ ਆ ਜਿਹੜੇ ਕਹਿੰਦੇ ਨੇ ਕਬੀਰ ਮੋਹੇ ਮਰਨੇ ਕਾ ਚਾਉ ਹੈ ਮਰੋ ਤੋ ਹਰ ਕੇ ਦੁਆਰ, ਅੰਦਰ ਉਹ ਬੈਠੇ ਆ ਜਿਨ੍ਹਾਂ ਦੀ ਕੰਡ ਦੇ ਉੱਤੇ 6ਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਥਾਪੜਾ ਏ, ਅੰਦਰ ਉਹ ਬੈਠੇ ਆ ਜਿਹੜੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਤੋਂ ਆਪਣਾ ਆਪ ਕੁਰਬਾਨ ਕਰਨ ਦੇ ਲਈ ਸਿਰਾਂ ਦੇ ਉੱਤੇ ਕਫਨ ਬੰਨੀ ਬੈਠੇ ਆ। ਗੁਰਮੁਖੋ, ਇਹਨਾਂ ਨੇ 2 ਟੁਕੜੀਆਂ ਤਿਆਰ ਕੀਤੀਆਂ, 2200 ਜਵਾਨ ਦੀ ਤੇ 1700 ਜਵਾਨ ਦੀ, ਜਿਨ੍ਹਾਂ ਨੇ 1971 ਦੀ ਲੜਾਈ ਦੇ ਵਿੱਚ ਬੜੇ ਵੱਡੇ ਮਾਰ ਕੇ ਮਾਰੇ ਸੀ। 2200 ਜਵਾਨਾਂ ਨੂੰ ਹਦਾਇਤ ਕੀਤੀ ਗਈ ਕਿ ਤੁਸੀਂ ਲੇਟਦੇ ਹੋਏ ਧਰਤੀ ਦੇ ਉੱਤੇ ਰੇਂਗਦੇ ਹੋਇਆਂ ਪ੍ਰਕਰਮਾ ਦੇ ਵਿੱਚ ਦਾਖਲ ਹੋਣਾ ਹੈ, ਤੇ 1700 ਜਵਾਨਾਂ ਨੂੰ ਹਦਾਇਤ ਕੀਤੀ ਗਈ ਕਿ ਤੁਸੀਂ ਕਵਰਿੰਗ ਫਾਇਰਿੰਗ ਦੇ ਕੇ ਇਹਨਾਂ ਨੂੰ ਪ੍ਰਕਰਮਾ ਦੇ ਵਿੱਚ ਦਾਖਲ ਕਰਵਾਉਣਾ ਹੈ। ਪਰ ਭਾਰਤ ਦੀ ਫੌਜ ਨੇ ਜਦੋਂ ਪੈਰ ਪ੍ਰਕਰਮਾ ਦੇ ਵਿੱਚ ਪਾਇਆ ਤੇ ਉਸ ਵਕਤ ਸਿੰਘਾਂ ਨੇ ਅਜਿਹਾ ਮੂੰਹ ਤੋੜਵਾਂ ਜਵਾਬ ਦਿੱਤਾ ਕਿ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਭਾਰਤ ਦੀ ਫੌਜ ਨੇ ਕਦੇ ਸੋਚਿਆ ਨਹੀਂ ਸੀ ਕਿ ਸਾਡੇ ਲੰਮੇ ਪਿਆਂ ਦੇ ਵੀ ਸਿਰਾਂ ਦੇ ਵਿੱਚ ਗੋਲੀਆਂ ਵੱਜ ਸਕਦੀਆਂ। 3 ਤੇ 4 ਜੂਨ ਰਹਿੰਦੀ ਪਹਿ ਰਾਤ ਨੂੰ ਇਹਨਾਂ ਨੇ ਰੂਸ ਤੋਂ ਮੰਗਾਈਆਂ ਬਖਤਰਬੰਦ ਗੱਡੀਆਂ, ਜਿਨ੍ਹਾਂ ਨੂੰ 27-27 ਇੰਚ ਮੋਟੀ ਲੋਹੇ ਦੀ ਚਾਦਰ ਚੜ੍ਹੀ ਹੋਈ ਸੀ, ਛੋਟੀਆਂ ਤੋਪਾਂ ਜਿਨ੍ਹਾਂ ਨੂੰ ਆਖ ਸਕਦੇ ਹਾਂ ਗੁਰਮੁਖੋ, ਕਮਾਂਡੋ ਬੁਲਾਏ, ਉਹ ਕਮਾਂਡੋ ਜਿਨ੍ਹਾਂ ਨੂੰ ਤਿਆਰ ਕਰਨ ਦੇ ਲਈ ਕਰੋੜਾਂ ਰੁਪਇਆ ਦੇਸ਼ ਦਾ ਖਰਚ ਹੁੰਦਾ ਹੈ, ਉਹ ਕਮਾਂਡੋ ਜਿਹੜੇ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੇ ਵਿੱਚ ਲਾਏ ਜਾਂਦੇ ਆ, ਉਹ ਕਮਾਂਡੋ ਜਿਹੜੇ ਉੱਡੀ ਜਾਂਦੀ ਚਿੜੀ ਦੇ ਪੈਰ ਦੇ ਪਹੁੰਚੇ ਵਿੱਚ ਨਿਸ਼ਾਨਾ ਲਾਉਣ ਦੀ ਸਮਰੱਥਾ ਰੱਖਦੇ ਹੋਣ, ਉਹਨਾਂ ਕਮਾਂਡੋਆਂ ਨੂੰ ਹੈਲੀਕਾਪਟਰਾਂ ਦੇ ਰਾਹੀਂ ਪ੍ਰਕਰਮਾਂ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਗੁਰੂ ਕੇ ਲਾਡਲਿਆਂ ਨੇ ਇਹਨਾਂ ਨੂੰ ਵੀ ਐਸੀ ਬਾਜੀ ਚੁਕਾਈ ਕਿ ਇਹਨਾਂ ਦੀਆਂ ਲਾਸ਼ਾਂ ਸੀ ਕੇਵਲ ਜਿਹੜੀਆਂ ਉਹੀ ਆ ਕੇ ਪ੍ਰਕਰਮਾਂ ਦੇ ਵਿੱਚ ਡਿੱਗੀਆਂ, ਸਵਾਸ ਜਿਹੜੇ ਸਿੰਘਾਂ ਨੇ ਪਹਿਲਾਂ ਹੀ ਨਰਕਾਂ ਨੂੰ ਤੋੜ ਦਿੱਤੇ। ਭਾਰਤ ਦੀ ਸਰਕਾਰ ਦੇ ਬੜੀ ਦਲੇਰੀ ਦੇ ਨਾਲ ਮੂੰਹ ਤੋੜਵਾਂ ਜਵਾਬ ਭਾਰਤ ਦੀ ਫੌਜ ਨੂੰ ਸਿੱਖਾਂ ਨੇ ਦਿੱਤਾ। ਗੁਰਮੁਖੋ, ਇੱਕ ਪਾਸੇ ਹਿੰਦ ਹਕੂਮਤ ਆ ਜਿਸਦੇ ਕੋਲ ਭਾਰੀ ਫੌਜ ਆ, ਲਾਮ ਲਸ਼ਕਰ ਆ, ਤੋਪਖਾਨਾ ਏ, ਇੱਕ ਪਾਸੇ ਗੁਰੂ ਕੇ ਲਾਡਲੇ ਸਿੰਘ ਆ, ਦਮਦਮੀ ਟਕਸਾਲ ਦਾ ਮੁਖੀ ਆ। 3 ਤੇ 4 ਜੂਨ ਰਹਿੰਦੀ ਪਹਿ ਰਾਤ ਨੂੰ ਕਿਸ ਤਰ੍ਹਾਂ ਦਾ ਮਾਹੌਲ ਆ, ਭਾਰਤ ਦੀ ਸਰਕਾਰ ਨੇ ਕੀ ਕੁਝ ਸਾਡੇ ਨਾਲ ਕੀਤਾ, ਆਓ ਕਵਿਤਾ ਰਹੀ ਪਿਆਰ ਦੇ ਨਾਲ ਸਰਵਣ ਕੀਤਾ। 3-4 ਜੂਨ ਨੂੰ ਫੌਜੀ ਕਰਦੇ ਫੈਰ, ਭਾਰਤ ਦੀ ਸਰਕਾਰ ਨੇ ਸਮਝ ਲਏ ਸਿੱਖ ਗੈਰ। 3-4 ਜੂਨ ਰਾਤ ਰਹਿੰਦੀ ਪੈਰ ਸੀ, ਦਿੱਤਾ ਭਾਰਤੀ ਫੌਜਾਂ ਨੇ ਖੋਲ ਫੈਰ ਸੀ, ਭੇਜੇ ਇੰਦਰਾ ਦੇ ਲੱਗੇ ਟਾਉਣ ਕੈਰ ਸੀ, ਸਿੱਖ ਭਾਰਤ ਦੇ ਵਾਸੀ ਜਾਣੇ ਗੈਰ ਸੀ। ਜਦੋਂ ਬੱਦਲਾਂ ਨੂੰ ਚੀਰਨਾ ਵੀ ਚੜਦਾ, ਲੱਥ ਜਾਂਦੀ ਹੈ ਹਨੇਰਿਆਂ ਦੀ ਗੈਲਿਆ, ਜਦ ਭਾਰਤੀ
ਖੋਜਾਣੇ ਖੋਲ ਫੈਰ ਸੀ ਭੇਦੇ ਇੰਦਰਾ ਦੇ ਲੱਗੇ ਤਾਂ ਹੁਣ ਕੈਰ ਸੀ ਸਿੱਖ ਭਾਰਤ ਦੇ ਵਾਸੀ ਜਾਣੇ ਗੈਰ ਸੀ ਜਦੋਂ ਪੱਤਲਾਂ ਨੂੰ ਚੀਰਦਾ ਵੀ ਚੜਦਾ ਲੱਥ ਜਾਂਦੀ ਹੈ ਹਨੇਰਿਆਂ ਦੀ ਗੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਸੰਤ ਜਰਨੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਬਾਬਾ ਜਰਨੈਲਿਆ ਪੈਰ ਛੱਡਿਆ ਸੁਬੇਗ ਸਿੰਘ ਸਨਕੇ ਜੀ ਸਨਕੇ ਜੀ ਸਨਕੇ ਪੈਰ ਛੱਡਿਆ ਸੁਬੇਗ ਸਿੰਘ ਸਨਕੇ ਰੱਖ ਦਿੱਤੇ ਨੇ ਗੋਡੋਡੂ ਕਈ ਬਿੰਨ ਕੇ ਲੱਗੇ ਵਰਦੀ ਤੇ ਫੀਤੇ ਜਿਨ ਜਿਨ ਕੇ ਲੈਣ ਲੱਗ ਪਏ ਸਵਾਸ ਗਿਣ ਗਿਣ ਕੇ ਵਾਰ ਕਰਦਾ ਗੁਰੂ ਤੇ ਜਿਹੜਾ ਚੜਦਾ ਚੜਦਾ ਵਾਰ ਕਰਦਾ ਗੁਰੂ ਤੇ ਜਿਹੜਾ ਚੜਦਾ ਗੱਲ ਸਿੱਖੀ ਦੀ ਦਰਜ ਵਿੱਚ ਫੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਸੰਤ ਜਰਨੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਬਾਬਾ ਜਰਨੈਲਿਆ ਦਾਰੂ ਪੀ ਕੇ ਸੀ ਕਮਾਂਡੋ ਜਿਹੜੇ ਬੁੱਕਦੇ ਆਉਂਦੇ ਮੋਢਿਆਂ ਉੱਤੋਂ ਦੀ ਜਿਹੜੇ ਥੁੱਕਦੇ ਫਿਰ ਬੱਖੀ ਚ ਸਿੰਘਾਂ ਤੋਂ ਜਦੋਂ ਠੁੱਕਦੇ ਆਉਂਦੇ ਉੱਪਰੋਂ ਲੰਗੂਰ ਵਾਂਗੂ ਉੱਚੀ ਉੱਚੀ ਆ ਡਰਾਵੇ ਵਾਂਗੂ ਪੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਸੰਤ ਜਰਨੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਬਾਬਾ ਜਰਨੈਲਿਆ ਉਹ ਜੰਗ ਬਾਬਾ ਇਹ ਲੜਾਉਂਦਾ ਦੇ ਕੇ ਥਾਪੀਆਂ ਸਿੰਘੋ ਮਾਰ ਸੁੱਟੋ ਦੁਸ਼ਟਾਂ ਤੇ ਪਾਪੀਆਂ ਮੈਨੂੰ ਸੁਰਗ ਤੂੰ ਸਾਂਝੇ ਸੱਚੇ ਸਾਥੀਆਂ ਆ ਜਾ ਕੱਟ ਲਾਵੋ ਯੋਧੇ ਉਹ 84 ਜਿਹੜਾ ਆਪਣੇ ਗੁਰੂ ਦਾ ਲੜ ਫੜਦਾ ਲੱਥ ਜਨਮਾਂ ਚ ਮੰਤਰਾਂ ਦੀ ਮੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਸੰਤ ਜਰਨੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਬਾਬਾ ਜਰਨੈਲਿਆ ਸਿੰਘ ਸੂਰਮਿਆਂ ਦੇ ਹੌਸਲੇ ਬੁਲੰਦ ਨੇ ਜਿਵੇਂ ਲੜੇ ਚਮਕੌਰ ਫਰ ਜੰਦ ਨੇ ਖੱਟੇ ਕਰ ਦਿੱਤੇ ਦੁਸ਼ਟਾਂ ਦੇ ਦੰਦ ਨੇ ਦੇਖ ਫੌਜੀ ਘਰ ਮੇਲਾ ਰਹਿ ਗਏ ਦੰਗ ਲੱਕ ਤੋੜਦਾ ਸਿੰਘਾਂ ਨੇ ਫੌਜੀ ਘੜਦਾ ਘੜਦਾ ਲੱਕ ਤੋੜਦਾ ਸਿੰਘਾਂ ਨੇ ਫੌਜੀ ਘੜਦਾ ਕਿੰਨਾ ਕੀਤੀ ਯਾਰ ਮੰਦਰ ਤੇ ਪਹਿਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਸੰਤ ਜਰਨੈਲਿਆ ਜੰਗ ਭਾਰਤੀ ਹਕੂਮਤ ਅਸ ਲੜਦਾ ਟਕਸਾਲ ਮੁਖੀ ਬਾਬਾ ਜਰਨੈਲਿਆ ਸਾਡੇ ਗੋਲ ਦਸਤਾਰਾਂ ਚੁਭਦੀਆਂ ਨੇ ਕੀਤਾ ਚੁਭਦਾ ਏ ਕੌਲ ਕਰਾਰ ਤੈਨੂੰ ਸਾਡੇ ਹਿਰਦੇ ਚ ਬੈਠਾ ਜਰਨੈਲ ਚੁਭਦਾ ਸਾਡਾ ਚੁਭਦਾ ਏ ਉਸ ਨਾਲ ਪਿਆਰ ਤੈਨੂੰ ਦੁੱਲਾ ਖੂਨ ਨਾਲ ਸ਼ਹੀਦਾਂ ਦਾ ਅਜਾਈ ਜਾਣਾ ਲੈ ਡੁੱਬੇਗਾ ਕਰਜ਼ੇ ਦਾ ਭਾਰ ਤੈਨੂੰ ਦਿੱਲੀ ਹਕੂਮਤ ਤੇ ਦਿਲਾਂ ਦੀ ਖੋਟੀ ਨੀ ਝੱਲਣੀ ਪੈਣੀ ਏ ਸਿੰਘਾਂ ਦੀ ਮਾਰ ਤੈਨੂੰ ਝੱਲਣੀ ਪੈਣੀ ਏ ਸਿੰਘਾਂ ਦੀ ਮਾਰ ਤੈਨੂੰ ਭਾਰਤ ਦੀ ਸਰਕਾਰ ਨੇ ਸਿੱਖਾਂ ਨੂੰ ਅਹਿਸਾਸ ਕਰਵਾਇਆ ਕਿ ਤੁਸੀਂ ਸਾਡੇ ਦੇਸ਼ ਦੇ ਵਾਸੀ ਨਹੀਂ ਤੇ ਜਦੋਂ ਅਸੀਂ ਆਖਦੀਏ ਕਿ ਅਸੀਂ ਇਸ ਦੇਸ਼ ਨੂੰ ਆਪਣਾ ਦੇਸ਼ ਨਹੀਂ ਮੰਨਦੇ ਫਿਰ ਇਹਨਾਂ ਦੇ ਧਰਨ ਪੈ ਜਾਂਦੀ ਹੈ ਗੁਰਮੁਖੋ ਦੇਸ਼ ਦੀ ਪ੍ਰਧਾਨ ਮੰਤਰੀ ਇਸ ਘੱਲੂਘਾਰੇ ਦੀ ਮੁੱਖ ਦੋਸ਼ੀ ਬੀਬੀ ਇੰਦਰਾ ਗਾਂਧੀ ਇਹਦੀ ਸੁਰੱਖਿਆ ਗਾਰਦ ਦੇ ਵਿੱਚ ਤਾਇਨਾਤ ਭਾਈ ਬੇਅੰਤ ਸਿੰਘ ਮਲੋਆ ਤੇ ਭਾਈ ਸਤਵੰਤ ਸਿੰਘ ਅਗਵਾਨ ਅਕਾਲ ਤਖ਼ਤ ਸਾਹਿਬ ਤੇ ਆ ਕੇ ਅਰਦਾਸ ਕੀਤੀ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ੀ ਅਸੀਂ ਤੇਰੇ ਤਖ਼ਤ ਦੀ ਹੋਈ ਬੇਅਦਬੀ ਦਾ ਬਦਲਾ ਲੈ ਸਕੀਏ ਅਸੀਂ ਇਸ ਭਾਜੀ ਨੂੰ ਉਤਾਰ ਸਕੀਏ ਤੇ 31 ਅਕਤੂਬਰ ਸੰਨ 1984 ਵਾਲੇ ਦਿਨ ਸਵੇਰੇ 9:30 ਬੀਬੀ ਇੰਦਰਾ ਗਾਂਧੀ ਤਿਆਰ ਸ਼ਿਆਰ ਹੋ ਕੇ ਪਾ ਕੇ ਸੰਤਰੀ ਰੰਗ ਦੀ ਸਾੜੀ ਆਪਣੇ ਦਫ਼ਤਰ ਵੱਲ ਨੂੰ ਨਿਕਲਣ ਲੱਗੀ ਅਤੇ ਦੋਨਾਂ ਸੂਰਬੀਰ ਯੋਧਿਆਂ ਨੇ ਘੇਰ ਲਈ ਇੱਕ ਕੋਲੇ ਸਰਵਿਸ ਵਾਲਾ ਰਿਵਾਲਵਰ ਆ ਤੇ ਇੱਕ ਕੋਲੇ ਸਰਵਿਸ ਵਾਲੀ ਸਟੇਨ ਗਨ ਆ ਤਾਣ ਕੇ ਬੇਅੰਤ ਸਿੰਘ ਖਲੋਤਾ ਹੈ ਬੀਬੀ ਇੰਦਰਾ ਗਾਂਧੀ ਦੀ ਛਾਤੀ ਵੱਲ ਤੇ ਬੀਬੀ ਸਵਾਲ ਕਰਦੀ ਬੇਅੰਤ ਸਿੰਘ ਇਹ ਕੀ ਕਰਦੇ ਹੋ ਕਹਿੰਦਾ ਬੀਬੀ ਤੇਰੇ ਕਰਮਾਂ ਦੀ ਸਜ਼ਾ ਤੈਨੂੰ ਭੁਗਤਾਉਣ ਲੱਗੇ ਹਾਂ ਤੇਰੇ ਕਰਮਾਂ ਦਾ ਫਲ ਤੈਨੂੰ ਭੁਗਤਾਉਣ ਲੱਗੇ ਹਾਂ ਕਹਿੰਦੀ ਮੈਂ ਤੁਹਾਨੂੰ ਆਪਣੇ ਪੁੱਤਰਾਂ ਤੋਂ ਵੀ ਪਿਆਰਾ ਸਮਝਦੀ ਹਾਂ ਤੁਸੀਂ ਮੇਰੇ ਤੇ ਅਹਿਸਾਨ ਕਰੋ ਤੁਸੀਂ ਮੇਰੀ ਜਾਨ ਬਖਸ਼ ਦਿਓ ਅੱਗੇ ਤੋਂ ਇਹ ਗਲਤੀ ਨਹੀਂ ਹੋਊਗੀ ਕਹਿੰਦੇ ਬੀਬੀ ਹੁਣ ਨਹੀਂ ਤੂੰ ਸਾਡਾ ਬੱਚਾ ਬਜ਼ੁਰਗ ਨੌਜਵਾਨ ਭੈਣ ਭਰਾ ਕੋਈ ਨਹੀਂ ਜੋ ਬਖਸ਼ਿਆ ਤੇ ਬਖਸ਼ਣਾ ਅੱਜ ਤੈਨੂੰ ਵੀ ਨਹੀਂ ਬੀਬੀ ਕਹਿੰਦੀ ਆ ਜੋ ਕੁਝ ਤੁਹਾਨੂੰ ਚਾਹੀਦਾ ਇਹ ਮਾਇਆ ਚਾਹੀਦੀ ਮੈਂ ਮਾਇਆ ਦੇ ਦਿੰਦੀ ਹਾਂ ਜੇ ਕੋਈ ਤੁਹਾਨੂੰ ਅਹੁਦਾ ਚਾਹੀਦਾ ਤਾਂ ਮੈਂ ਅਹੁਦਾ ਦੇ ਦਿੰਦੀ ਹਾਂ ਪਰ ਮੇਰੀ ਜਾਨ ਬਖਸ਼ ਦਿਓ ਮੇਰਾ ਇਕੱਲੀ ਦਾ ਕਸੂਰ ਨਹੀਂ
ਕਹਿੰਦੇ ਕੋਈ ਗੱਲ ਨਹੀਂ ਬੀਬੀ, ਜੇ ਤੇਰਾ ਕੱਲੀ ਦਾ ਕਸੂਰ ਨਹੀਂ ਤੇ ਛੱਡਨੇ ਅਸੀਂ ਉਹ ਵੀ ਨਹੀਂ ਜਿਨ੍ਹਾਂ ਦਾ ਕਸੂਰ ਆ, ਤੇਰੇ ਨਾਲ ਦੇ ਚਾਹੇ ਜਾ ਕੇ ਪਤਾਲ ਦੇ ਵਿੱਚ ਲੁਕ ਜਾਣ, ਉਹਨਾਂ ਨੂੰ ਵੀ ਚੁਣ ਚੁਣ ਕੇ ਸੋਧੇ ਲਾਵਾਂਗੇ। ਕਿਸ ਤਰ੍ਹਾਂ ਬੀਬੀ ਇੰਦਰਾ ਗਾਂਧੀ ਮਿੰਨਤਾਂ ਕਰਦੀ ਆ ਤੇ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਅੱਗੋਂ ਕੀ ਜਵਾਬ ਦਿੰਦੇ ਆ, ਆਓ ਕਵਿਤਾ ਰਹੀ ਪਿਆਰ ਦੇ ਨਾਲ ਸਰਵਣ। ਇੰਦਰਾ ਮਿੰਨਤਾਂ ਕਰ ਰਹੀ ਸਿੰਘ ਜੀ ਕਰ ਦਿਓ ਮਾਫ, ਬੇਅੰਤ ਸਿੰਘ ਸਤਵੰਤ ਨੇ ਬੀਬੀ ਕਰਤੀ ਸਾਫ। ਓ ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਕਦਮਾਂ ਤੇ ਸਿਰ ਸੀ ਤਰਦੀ, ਕਹਿਰ ਨਾ ਗੁਜ਼ਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਗੋਲੀ ਨਾ ਮਾਰੀ ਵੇ, ਤੁਹਾਡੀਆਂ ਮੈਂ ਮਾਵਾਂ ਵਰਗੀ। ਬੇਅੰਤ ਸਿੰਘ ਪਿਸਟਲ ਭਰ ਕੇ ਪੂਰੇ ਸੀ ਲੋੜ ਚ ਕਰਕੇ, ਬੇਅੰਤ ਸਿੰਘ ਪਿਸਟਲ ਭਰ ਕੇ ਪੂਰੇ ਸੀ ਲੋੜ ਚ ਕਰਕੇ, ਛਾਤੀ ਵਿੱਚ ਗੋਲੀ ਜੜ ਕੇ ਛੱਡੀ ਅੱਜ ਕਾਰਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ। ਓ ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਇੰਦਰਾ ਸੀ ਮਿੰਨਤਾਂ ਕਰਦੀ, ਬਾਵਾਂ ਸੀ ਖੜੀਆਂ ਕਰਦੀ, ਕਦਮਾਂ ਤੇ ਸਿਰ ਸੀ ਤਰਦੀ, ਕਹਿਰ ਨਾ ਗੁਜ਼ਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੇ, ਤੁਹਾਡੀਆਂ ਮੈਂ ਮਾਵਾਂ ਵਰਗੀ। ਬੇਅੰਤ ਸਿੰਘ ਪਿਸਟਲ ਭਰ ਕੇ ਪੂਰੇ ਸੀ ਲੋੜ ਚ ਕਰਕੇ, ਬੇਅੰਤ ਸਿੰਘ ਪਿਸਟਲ ਭਰ ਕੇ ਪੂਰੇ ਸੀ ਲੋੜ ਚ ਕਰਕੇ, ਛਾਤੀ ਵਿੱਚ ਗੋਲੀ ਜੜ ਕੇ ਛੱਡੀ ਅੱਜ ਕਾਰਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ। ਓ ਪੁੱਤਰਾਂ ਤੋਂ ਵੱਧ ਕੇ ਤੈਨੂੰ ਸਮਝਾਂ ਪਿਆਰਾ ਵੇ, ਦੱਸ ਤੂੰ ਅੱਜ ਕਿਹੜੀ ਗੱਲੋਂ ਬਣਿਆ ਹਥਿਆਰਾ ਵੇ, ਬਣਿਆ ਰਹਿ ਅੱਗੇ ਵਾਂਗਰਾ, ਬਣਿਆ ਰਹਿ ਅੱਗੇ ਵਾਂਗਰਾ, ਪੱਕਾ ਇਤਬਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੇ, ਤੁਹਾਡੀਆਂ ਮੈਂ ਮਿੰਨਤਾਂ ਕਰਦੀ। ਤਖਤੀ ਅਕਾਲ ਢੋ ਕੇ ਮਾਵਾਂ ਦੇ ਪੁੱਤ ਮਰਵਾ ਕੇ, ਦੱਸ ਤੂੰ ਕਿਵੇਂ ਬਚੀ ਰਵੇਂਗੀ ਸ਼ੇਰਾਂ ਨਾਲ ਪੰਜਾ ਪਾ ਕੇ, ਅੱਜ ਤਾਂ ਅਸੀਂ ਰੋਜ਼ ਰੋਜ਼ ਦਾ, ਅੱਜ ਤਾਂ ਅਸੀਂ ਰੋਜ਼ ਰੋਜ਼ ਦਾ ਮਕਾਉਣਾ ਏ ਪਵਾੜਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ। ਜੇ ਤੂੰ ਗੱਲ ਕਰੇ ਮਾਇਆ ਦੀ ਢੇਰ ਲਗਾ ਦਿਆਵੇ, ਜੇ ਤੂੰ ਮੈਨੂੰ ਕਹੇ ਮੇਰੇ ਹੀਰਿਆਂ ਨੂੰ ਦਾਵਾ ਦਵਾ ਦਿਆਵੇ, ਤੇਰਾ ਅਹਿਸਾਨ ਭੁੱਲਾ, ਤੇਰਾ ਅਹਿਸਾਨ ਨਾ ਭੁੱਲਾ, ਜ਼ਿੰਦਗੀ ਏ ਸਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੇ, ਤੁਹਾਡੀਆਂ ਮੈਂ ਮਾਵਾਂ ਵਰਗੀ। ਫਸੀਏ ਨਾ ਯਾਰ ਦੇ ਦਸਤਰ ਚੰਗੇੜਾ, ਖੇੜਿਆਂ ਦੇ ਵਸੀਏ ਨਾ, ਹੁਣ ਤਾਂ ਸਿੰਘਾਂ ਦਾ ਬਹੁਤਾ, ਹੁਣ ਤਾਂ ਸਿੰਘਾਂ ਦਾ ਬਹੁਤਾ ਵਧਿਆ ਏ ਪਾਰਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ। ਮੇਰਾ ਨੀ ਕਸੂਰ ਕੱਲੀ ਦਾ, ਨਾਲ ਮੇਰੇ ਜੈਲਾ ਵੀ, ਕਹਿੰਦਾ ਸੀ ਫੜਨਾ ਸੰਤਾਂ ਨੂੰ ਕੰਮ ਏ ਸੁਖੈਲਾ ਨੀ, ਦੂਜੀ ਕੁਝ ਲੌਂਗੋਵਾਲ ਵੀ ਕੀਤੀ ਏ ਗਦਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੇ, ਤੁਹਾਡੀਆਂ ਮੈਂ ਮਾਵਾਂ ਵਰਗੀ। ਦੇਖ ਕੇ ਹਾਲ ਤੱਕਦਾ ਖਾਦੀ ਸੋ ਪੱਕੀ ਨੀ, ਕਰਦੇ ਅਸੀਂ ਕਦੇ ਮਾਪਣਾ ਬੰਦੇ ਜੋ ਚੱਕੀ ਨੀ, ਜਿੰਨਾ ਚਿਰ ਮਰਜ਼ੀ ਕਰ ਲੈ ਲੁਕਣ ਦਾ ਚਾਰਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ, ਜਾਨ ਤੋਂ ਵੱਧ ਕੇ ਸਾਨੂੰ। ਮਿੰਨਤਾਂ ਕਰਦੀ ਵੇ ਗੋਲੀ ਮੈਨੂੰ ਮਾਰਿਓ ਨਾ, ਤੁਹਾਡੀਆਂ ਮੈਂ ਮਾਵਾਂ ਵਰਗੀ ਵੇ ਕਰ ਗੁਜ਼ਾਰਿਓ ਨਾ, ਹਾਰਾ ਮੈਂ ਮਿੰਨਤਾਂ ਕਰਦੀ ਗੋਲੀ ਮੈਨੂੰ ਮਾਰਿਓ ਨਾ, ਤੁਹਾਡੀਆਂ ਮੈਂ ਮਾਵਾਂ ਵਰਗੀ ਵੇ ਕਰ ਗੁਜ਼ਾਰਿਓ ਨਾ, ਅੱਜ ਤੋਂ ਹੋ ਤੁਸੀਂ ਜਿੱਤ ਗਏ ਅਤੇ ਮੈਂ ਹਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀ ਨਾ ਮਾਰੀ ਵੇ, ਤੁਹਾਡੀਆਂ ਮੈਂ ਮਾਵਾਂ ਵਰਗੀ। ਕੀਤੀ ਸਟੇਨ ਜਸ ਦੀ ਹੋ ਗਈ ਫਿਰ ਢਿੱਲੀ ਜਈ, ਦੋਹਾਂ ਸਿੰਘਾਂ ਸੂਰਮਿਆਂ ਢੇਰਤੀ ਬਿੱਲੀ ਜਈ, ਕੀਤੀ ਸਟੇਨ ਜਸ
ਸਿੱਧੀ ਹੋ ਗਈ ਪਰ ਢਿੱਲੀ ਜਈ ਦੋਵਾਂ ਸਿੰਘਾਂ ਸੂਰਮਿਆਂ ਢੇਰਤੀ ਬਿੱਲੀ ਜਈ ਨਿਰਮਲ ਸਿੰਘ ਹੋਏ ਸੁਰ ਕਰੂ ਨਿਰਮਲ ਸਿੰਘ ਹੋਏ ਸੁਰ ਕਰੂ ਕਰਜਾ ਲਾ ਪਾਰਾ ਨੀ ਜ਼ਿੰਦਗੀ ਤੋਂ ਵੱਧ ਕੇ ਸਾਨੂੰ ਤਖਤ ਪਿਆਰਾ ਨੀ ਜਾਣ ਤੋਂ ਵੱਧ ਕੇ ਸਾਨੂੰ ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਉੱਤੇ ਆ ਕੇ ਹਵਾ ਆਜ਼ਾਦੀ ਦੀ ਵਗਦੀ ਹੈ ਉਸ ਕੌਮ ਦੇ ਅਣਖੀ ਪਰਵਾਨਿਆਂ ਨੂੰ ਰਹਿੰਦੀ ਹੋਸ਼ ਨਾ ਸੀਸ ਤੇ ਪੱਗਦੀ ਹੈ ਘਰ ਉੱਜੜ ਜਾਂਦੇ ਲੱਖਾਂ ਮੱਖੀਆਂ ਦੇ ਤੇ ਬੱਤੀ ਮੋਮ ਦੀ ਇੱਕੋ ਹੀ ਜਗਦੀ ਹੈ ਸਿਰਫ਼ ਖੂਨ ਸ਼ਹੀਦਾਂ ਦਾ ਡੁੱਲ ਕੇ ਤੇ ਮਹਿੰਦੀ ਹੋਰਨਾਂ ਹੱਥਾਂ ਤੇ ਲੱਗਦੀ ਹੈ ਦੇਸ਼ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਨੂੰ 31 ਅਕਤੂਬਰ ਵਾਲੇ ਦਿਨ ਸਿੰਘਾਂ ਨੇ ਕਰਕੇ ਫਿਲਟਰ ਵਰਗੀ ਤੇ ਨਰਕਾਂ ਦੀ ਗੱਡੀ ਚਾੜ ਦਿੱਤਾ ਗੁਰਮੁਖੋ 1, 2 ਤੇ 3 ਨਵੰਬਰ ਸਨ 1984 ਨੂੰ ਭਾਰਤ ਦੀ ਸਰਕਾਰ ਨੇ ਸਿੱਖਾਂ ਦਾ ਦਿੱਲੀ ਲਖਨਊ ਤੇ ਕਾਨਪੁਰੀ ਦੇ ਵਿੱਚ ਰੱਜ ਕੇ ਲਹੂ ਡੋਲਿਆ ਸਿੱਖਾਂ ਨੂੰ ਰੱਜ ਕੇ ਜਲੀਲ ਕੀਤਾ ਗਿਆ ਧੀਆਂ ਭੈਣਾਂ ਦੀਆਂ ਸ਼ਰੇਆਮ ਚਰਸਤਾਂ ਦੇ ਵਿੱਚ ਬੇਪੱਤੀਆਂ ਕੀਤੀਆਂ ਗਈਆਂ ਤੇ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਇੱਕ ਚੀਜ਼ ਉੱਠੀ ਆ ਕਿ ਹੁਣ ਅਸੀਂ ਟਿੱਕੇ ਨਹੀਂ ਬੈਠ ਸਕਦੇ ਹੁਣ ਅਸੀਂ ਆਪਣੇ ਹੱਕਾਂ ਦੀ ਗੱਲ ਗਲਾਂ ਦੇ ਵਿੱਚ ਹਥਿਆਰ ਪਾ ਕੇ ਕਰਾਂਗੇ ਆਪਣੇ ਨਿੱਜੀ ਘਰ ਬਾਰ ਤਿਆਗ ਕੇ ਤੇ ਇੱਕ ਕੌਮੀ ਘਰ ਬਣਾਵਾਂਗੇ ਜਿਨ੍ਹਾਂ ਨੌਜਵਾਨਾਂ ਨੇ ਦੇਸ਼ ਦੇ ਉੱਤੋਂ ਇਸ ਕੌਮ ਦੇ ਉੱਤੋਂ ਇਸ ਪੰਥ ਦੇ ਉੱਤੋਂ ਆਪਣੀਆਂ ਸੋਨੇ ਵਰਗੀਆਂ ਜਵਾਨੀਆਂ ਵਾਰ ਦਿੱਤੀਆਂ ਉਹਨਾਂ ਨੌਜਵਾਨਾਂ ਵਾਸਤੇ ਸ਼ਾਇਰ ਲਿਖਦਾ ਕਹਿੰਦਾ ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ ਹਰਿਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ ਹਰਿਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ ਰਾਹ ਦੇ ਵਿੱਚ ਬੜੇ ਸਾਰੇ ਪਿੰਡ ਵੇਖੇ ਨੇ ਤੇ ਸੂਰਮੇ ਪਗਾ ਕੇ ਜਿਹੜੇ ਹਿੰਡ ਵੇਖੇ ਨੇ ਨਵਾਂ ਪਿੰਡ ਅੱਡੇ ਤੋਂ ਮੈਂ ਬੱਸ ਚੜਿਆ ਤੇ ਆਣ ਜਦੋਂ ਮਾਣੋ ਚਾਲ ਵਿੱਚ ਖੜਿਆ ਉਸੇ ਵੇਲੇ ਦਿਲ ਚ ਆਇਆ ਖਿਆਲ ਸੀ ਜੀ ਇਸ ਪਿੰਡ ਦਾ ਤਾਂ ਬਾਬਾ ਮਾਣੋ ਚਾਲ ਸੀ ਦਿਲ ਵਾਲੀ ਅੱਗ ਚ ਵੈਰੀ ਨੂੰ ਜਾਲਦਾ ਤੇ ਬੱਬਰਾਂ ਦਾ ਮੋਢੀ ਪਿੰਡ ਦਾਸੂ ਵਾਲਦਾ ਬੱਸ ਜਦੋਂ ਤਰਨ ਤਾਰਨ ਸ਼ਹਿਰ ਪੁੱਜ ਗਈ ਭਾਈ ਭੋਲੇ ਦਾ ਇਹ ਸ਼ਹਿਰ ਮੈਨੂੰ ਗੱਲ ਸੁੱਝ ਗਈ ਹਰ ਵੇਲੇ ਮੌਤ ਨੂੰ ਕਰੇ ਮਖੌਲ ਜੀ ਹਰ ਵੇਲੇ ਮੌਤ ਨੂੰ ਕਰੇ ਮਖੌਲ ਜੀ ਅਨਾਰ ਸਿੰਘ ਪਾੜਾ ਨਾਲ ਜੱਜ ਜੋਲ ਜੀ ਪਹੁੰਚ ਜੰਡਿਆਲੇ ਤੋਂ ਮੈਂ ਬੱਸ ਬਦਲੀ ਤੇ ਜਿੰਦਾ ਸੁੱਖਾ ਚੇਤੇ ਆ ਗਏ ਵੇਖ ਗਦਲੀ ਉਤਰਿਆ ਬੱਸ ਪਹੁੰਚ ਕੇ ਬਟਾਲੇ ਤੇ ਗੁੱਗੂ ਹਰਚੰਦ ਵੀ ਅਣਖ ਵਾਲੇ ਨੇ ਕਲਾਨੌਰ ਕੋਲ ਅਗਵਾਨ ਆ ਗਿਆ ਸਤਵੰਤ ਉੱਤੇ ਬੜਾ ਮੈਨੂੰ ਮਾਣ ਆ ਗਿਆ ਮਹਿਤੇ ਤੋਂ ਲੁਧਿਆਣੇ ਚਾਲੇ ਪਾ ਲਏ 13 ਸਿੰਘਾਂ ਦੇ ਜ਼ਖਮ ਸੀਨੇ ਨਾਲ ਗੁਰਮੁਖੋ 1 13 ਸਿੰਘ ਉਹ ਸੀ 13 ਸਿੱਖ ਜਿਨ੍ਹਾਂ ਦਾ ਜ਼ਿਕਰ ਭਾਈ ਸੁਲੱਖਣ ਸਿੰਘ ਜੀ ਹੋਣਾ ਨੇ ਕੀਤਾ ਸੀ ਜਿਹੜੇ ਸਿੱਖਾਂ ਦੀ ਜਦੋਂ ਜੰਗ ਦਾ ਆਗਾਜ਼ ਹੋਇਆ 6ਵੇਂ ਪਾਤਸ਼ਾਹ ਵੇਲੇ ਪਹਿਲੀ ਜੰਗ ਲੜੀ ਗਈ ਉਦੋਂ 13 ਸਿੱਖ ਸ਼ਹਾਦਤ ਦਾ ਜਾਮ ਪੀਤਾ ਇੱਕ 13 ਸਿੰਘ ਉਹ ਆ ਜਿਹੜੇ ਸਨ 1978 ਦੀ ਵਿਸਾਖੀ ਨੂੰ ਧਰਮ ਯੁੱਧ ਮੋਰਚੇ ਦੇ ਆਗਾਜ਼ ਤੋਂ ਪਹਿਲਾਂ ਗੁਰਬਚਨੇ ਨਰਕ ਧਾਰੀਏ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤੇ ਮਹਿਤੇ ਤੋਂ ਲੁਧਿਆਣੇ ਚਾਲੇ ਪਾ ਲਏ 13 ਸਿੰਘਾਂ ਦੇ ਜ਼ਖਮ ਸੀਨੇ ਨਾਲ ਲਾ ਲਏ ਪਹੁੰਚ ਕੇ ਫਲੌਰ ਚੇਤੇ ਆਈ ਗੱਲ ਸੀ ਨਛੱਤਰ ਸਿੰਘ ਰੋਡੇ ਬਾਈ ਕੀਤਾ ਹੱਲ ਸੀ ਕਾਰ ਪਿੱਛੇ ਉਸਨੇ ਬੁਲਟ ਲਾਇਆ ਸੀ ਤੇ ਜਗਤੂ ਦਾ ਮੇਲ ਮੌਤ ਨਾ ਕਰਾਇਆ ਸੀ ਹੋਇਆ ਨਾ ਸਬਰ ਦਿਲ ਮਰ ਜਾਣੇ ਤੋਂ ਹੋਇਆ ਨਾ ਸਬਰ ਦਿਲ ਮਰ ਜਾਣੇ ਤੋਂ ਲੈ ਲਿਆ ਬੁਲਟ ਮੈਂ ਵੀ ਲੁਧਿਆਣੇ ਤੋਂ ਚੜ ਕੇ ਬੁਲਟ ਤੇ ਮੈਂ ਮੋਗੇ ਆ ਗਿਆ ਜੀ ਝੁੱਕ ਗਿਆ ਸੀਸ ਜਦੋਂ ਰੋਡੇ ਆ ਗਿਆ ਸੰਤ ਸਿਪਾਹੀ ਸੂਰਮਾ ਦਲੇਰ ਮਰਦ ਤਾਂ ਇੱਕੋ ਹੀ ਤੱਕਿਆ ਮੈਂ ਬਾਕੀ ਤਾਂ ਸਭ ਰਕਾਨਾ ਨੇ ਸੰਤ ਤਾਂ ਇੱਕੋ ਹੀ ਤੱਕਿਆ ਮੈਂ ਬਾਕੀ ਤਾਂ ਸਭ ਦੁਕਾਨਾ ਨੇ ਚੜ ਕੇ ਬੁਲਟ ਤੇ ਮੈਂ ਮੋਗੇ ਆ ਗਿਆ ਝੁੱਕ ਗਿਆ ਸੀਸ ਜਦੋਂ ਰੋਡੇ ਆ ਗਿਆ ਸੰਤ ਸਿਪਾਹੀ ਸੂਰਮਾ ਦਲੇਰ ਲੋਕੀ ਜਿਹਨੂੰ ਕਹਿੰਦੇ ਭਿੰਡਰਾਂ ਦਾ ਛੇਰਿਆ ਸੂਰਮਾ ਸੀ ਉਹ ਵੀ ਬੜਾ ਪੱਕਾ ਹਿੰਡ ਦਾ ਗੁਰਜੰਟ ਸਿੰਘ ਚੇਤੇ ਆਇਆ ਬੁੱਧ ਸਿੰਘ ਦਾ ਮਲੋਏ ਵਿੱਚ ਜੰਮਿਆ ਬੇਅੰਤ ਸੂਰਮਾ ਮਲੋਏ ਵਿੱਚ ਜੰਮਿਆ ਬੇਅੰਤ ਸੂਰਮਾ ਤੇ ਇੰਦਰਾ ਨੂੰ ਜਿਹਨੇ ਜਾਣ ਦਿੱਤਾ ਦੂਰ ਨਾ ਮਾਝੇ ਦੇ ਸਿੱਖਾਂ ਨੂੰ ਜਿਸ ਉੱਤੇ ਮਾਣ ਸੀ ਤੇ ਨਾਮ ਜੁਗਰਾਜ ਆਖਦੇ ਤੂਫਾਨ ਸੀ ਸੁਣੇ ਉਹਦੇ ਚਰਚੇ ਸੀ ਪਾਸੇ ਚਾਰੇ ਮੈਂ ਤੇ ਮਿੱਟੀ ਮੱਥੇ ਲਾਈ ਪਹੁੰਚ ਕੇ ਹਵਾਰੇ ਮੈਂ ਚੌਂਕ ਵਿੱਚ ਖੜ ਵੈਰੀ ਨੂੰ ਲਲਕਾਰਦਾ ਤੇ ਛੰਦੜਾ ਏ ਪਿੰਡ ਯੋਧੇ ਰਛ ਪਾਲਦਾ ਕਿੰਨੇ ਸਾਰੇ ਪਿੰਡ ਘੁੰਮਣੋਂ ਮੈਂ ਰਹਿ ਗਿਆ ਕਿੰਨੇ ਸਾਰੇ ਪਿੰਡ ਘੁੰਮਣੋਂ ਮੈਂ ਰਹਿ ਗਿਆ ਜੀ ਫੇਰ ਉਹਨਾਂ ਸਿੰਘਾਂ ਦੇ ਖਿਆਲੀ ਪੈ ਗਿਆ ਮੰਗਦਾ ਹਾਂ ਮਾਫੀ ਸੋਢੀ ਤੇ ਜਟਾਣੇ ਤੋਂ ਮੰਗਦਾ ਹਾਂ ਮਾਫੀ ਸੋਢੀ ਦੇ ਜਟਾਣੇ ਤੋਂ ਨਾਲੇ ਬਲਵੰਤ ਸਿੰਘ ਰਾਜੋਵਾਣੇ ਤੋਂ ਜਿਨ੍ਹਾਂ ਦੇ ਮੈਂ ਪਿੰਡ ਵੱਲ ਜਾ ਨਾ ਸਕਿਆ ਭਾਈ ਸੁੱਖੇ ਦੇ ਵੀ ਮਾਪਿਆਂ ਨੂੰ ਜਾ ਨਾ ਤੱਕਿਆ ਗਹਿ ਗੱਚ ਵਾਲੀ ਜੰਗ ਦੀਆਂ ਥਾਵਾਂ ਨੂੰ ਉਹ ਭੁੱਲ ਜਾਵਾਂ ਕਿਵੇਂ ਵਿਹਲੇ ਦੇ ਭਰਾਵਾਂ ਨੂੰ ਭੁੱਖੀ ਡੈਣ ਵਾਂਗੂ ਜਿਹਨੇ ਮੂੰਹ ਅੱਡਿਆ ਜੰਗ ਸਭਰਾਵਾਂ ਵੇਲੇ ਵੀ ਨਾ ਰੱਜਿਆ ਹਰੀਕੇ ਪੱਤਣ ਦਰਿਆ ਚੰਦਰਾ ਲੱਖਾਂ ਹੀ ਸਾਡੇ ਯੋਧੇ ਖਾ ਗਿਆ ਚੰਦਰਾ
सिखी जमी कुर्बानिया दे दौर चो मैं इहो कुछ सिखिया है चमकौर तो इस पिछो मैं आनंदपुर आ गया जिथो कुर्बानिया का धोरे आ गया। लोग कहते उन्हें पुत चार वारे ने मझैल सिंह उन्हें कई हजार वारे ने चंदरिया नजर पंजाब खा लिया चंदरिया नजर पंजाब खा लिया कर दे तू मेर हुण बाजा वालिया कर दे तू मेर हुण बाजा वालिया जेडे डरदे सी पंजाब आउण वेले अज ओ कब्जा पंजाब ते करी जांदे रोकना सी तेरे सिंह सूर्या ने यह आपस में ही लड़ी जांदे तेरी बाणी ते रोज विवाद उठदे धड़े बाजी का भूत सवार होया बाजा वालिया कौम ते करी कृपा तेरी कौम का मंदड़ा हाल होया तेरी कौम का मंदड़ा हाल होया। मैं इको कविता बोल के खिमा दे जाचक हो जाना जागो प्रबंधक साहबाना वालों हुक्म होया सी कि जागो जरूर सुना के जानी है ते जदों सरोपे पै जाना गल दे विच ते इशारा हुंदा कि बस करो भाई असीं थक गए गुरमुखो जागो एक सुनी तुसीं व्याहां दे विच सुनी होनी आ पर एक जागो ये साडे वाली आ ये गेड़े तो बड़े कढ़दी आ ते गेड़े कढ़ के की कुछ करदी फिरदी आ ये जागो अपना प्रचार खुद कर लवेगी। इस जागो का नाम सुन के सरकार दे कालज दे विच उस वेले भी हौल पैंदे सी ते अज भी पैंदे आ इस जागो के कारनामे किहो जिहे आ की कुछ करदी फिरदी आ जागो आओ जागो पासो सरवण करिए जी सुनियो नाल ध्यान दे जागो दे ए बोल जागो सुन सरकार दे पैन काल जे हाल सिंगा जाग बई हुण जागो आईया किधरों आईया डंगरां वालिया संतां ने न्यू करके कलाईया मोटरसाइकल वालिया ने फड़ मगर बठाईया ओ जागो ने सी जन्म लै लिया हक लैण लई सारे जागो ने सी जन्म लै लिया हक लैण लई सारे ओ गज के क्या सरकार नू हुण नहीं चलने झूठे लारे गज के क्या सरकार नू हुण नहीं चलने झूठे लारे ओ कौम दे आगू धर्म त्या गया कौम दे आगू धर्म त्या गया तुरसी मुख बनाईया बई हुण जागो आईया किधरों आईया डंडरां वालिया संतां ने न्यू करके कलाईया मोटरसाइकल वालिया ने फड़ मगर बठाईया नरक तारी गुरबचना पापी जागो ने भड़काता नरक तारी गुरबचना पापी जागो ने भड़काता गुरु ग्रंथ दी करे बेअदबी गोलियां मारी उड़ाता गुरु ग्रंथ दी करे बेअदबी गोली आप गुरु बन बैठा सी जो उसकी अलख मटाइया बई हुण जागो आईया किधरों आईया डंडरां वालिया संतां ने त्यार करके कलाईया मोटरसाइकल वालिया ने फड़ मगर बठाइया दूजा नंबर इस जागो राणी लाला जी दा लाया दूजा नंबर इस जागो राणी लाला जी दा लाया ओ विच अखबारां कौम नूं निंदे उस नूं गड्डी चढ़ाया अखबारां कौम नूं निंदे उस नूं गड्डी चढ़ाया लुधियाणे दे लागे सिंगा लुधियाणे दे लागे सिंगा जागो आण मलाइया बई हुण जागो आईया किधरों आईया डंडरां वालिया संतां ने न्यू करके कलाईया मोटरसाइकल वाले हरबंस लाल खन्ने नू जागो लाल जा रंग चढ़ाया हरबंस लाल खन्ने नू जागो लाल जा रंग चढ़ाया उल्ट सिंगा दे बचन न करिए उसनू सबक सिखाया उल्ट सिंगा दे बचन न करिए उसनू सबक सिखाया ए जेड़ा हरबंस लाल खन्ना सी ना ए कहंदा सी कच्छ कड़ा कृपान इन्हां नू भेजो पाकिस्तान कहंदा सी सिगरेट पीड़ी पीएंगे बड़ी शान से जिएंगे एदा मेडिकल स्टोर सी भाई सुरेंद्र सिंह सोढ़ी ते जनरल लाभ सिंह होनी जावड़े इहदे मेडिकल स्टोर ते कहिंदे लाला जी कोई इहो जी गोली दिओ जिहड़ी खाऊं तुसीं ते दर्द साडी कौम दा हटे लाला कहिंदा वी मेरे कोल तां कोई इहो जी गोली आउंदी नहीं कहिंदे लाला तेरे कोल नहीं आउंदी फिर साडे कोल तां आउंदी आ मार के लाले दी हक विच काड़ काड़ गोलियां किवें लाल जा रंग चढ़ाया हरबंस लाल खन्ने ने जागो लाल जा रंग चढ़ाया हरबंस लाल खन्ने नूं जागो लाल जा रंग चढ़ाया उल्ट सिंगा दे बचन न करिए उसनू सबक सिखाया उल्ट सिंगा दे बचन न करिए उसनू सबक सिखाया।
कड़क शहरा इथे ही रहना, कड़क शहरा इथे ही रहू, पर तेरी शमत आई आ बई हुण जागो आईया। किधरों आईया? पिंडरां वालियां संतां ने देख थापड़ा कलाईया, मोटरसाइकिल वालियां ने पड़ मगर बठाईया। कई बार ए जागो राणी बसां दे विच चढ़ जाए, कई बार ए जागो राणी बसां दे विच चढ़ जाए, ओ गुस्से दे विच आई कईयां दा कीर्तन सोयला पड़ जाए, गुस्से दे विच आई कईयां दा कीर्तन सोयला पड़ जाए। हो आउंदी जागो हर कोई वेंदा, आउंदी जागो हर कोई वेंदा, जांदी नजर ना आईया बई हुण जागो आईया। किधरों आईया? पिंडरां वालियां संतां ने ट्रेंड करके कलाईया, मोटरसाइकिल वालियां ने पड़ मगर बठाईया। ओ सैर सपाटा करदी जागो विच दिल्ली दे आ गई, सैर सपाटा करदी जागो विच दिल्ली दे आ गई। ओ बेंत सिंह सतवंत सिंह दे कन्न विच गल समझ आ गई, बेंत सिंह सतवंत सिंह दे कन्न विच गल समझ आ गई। ओ 31 अक्तूबर जिस दिन, 31 अक्तूबर जिस दिन इंदिरा गांधी फड़काईया, बई हुण जागो आईया। किधरों आईया? पिंडरां वालियां संतां ने देख थापड़ा कलाईया, मोटरसाइकिल वालियां ने फड़ मगर बठाईया। पिस्टल दे विच बग्गा शेरा फड़ जागो नूं पौंदे, पिस्टल दे विच बग्गा शेरा फड़ जागो नूं पौंदे। शिव सेना ते जन संगियां नूं दबके मार डराउंदे, शिव सेना ते जन संगियां नूं दबके मार डराउंदे। जिन्नी साथों निभ सकदी सी, जिन्नी साथों निभ सकदी सी, आपा तोड़ नभाईया, बई हुण जागो आईया। किधरों आईया? कथेदार हरमिंदर ने न्यू करके कलाईया, मोटरसाइकिल वालिया ने पड़ मगर बठाईया। अमृतसर विच जागो राणी धरने दे विच वड़ गई, अमृतसर विच जागो राणी धरने दे विच वड़ गई। वो बांदरां दा झुंड होया इकट्ठा आण विचाले खड़ गई, बांदरां दा झुंड होया इकट्ठा आण विचाले खड़ गई। सूर दा पुत्तर गंद फरोले, सूर दा पुत्तर गंद फरोले, जागो ने करी सफाईया, बई हुण जागो आईया। किधरों आईया? पिंडरां वालियां संतां ने जवन नवी कलाईया, मोटरसाइकिल वालियां ने फड़ मगर बठाईया। तड़के तड़के जागो एक दिन कोट कपूरे आ गई, तड़के तड़के जागो एक दिन कोट कपूरे आ गई। हो मार गोलियां बेअदबी दे दोची नूं फड़का गई, मार गोलियां बेअदबी दे दोची नूं फड़का गई। हो तड़फ दरिया प्रदीप प्रेमी, तड़फ दरिया प्रदीप प्रेमी, जागो डारी लाईया, बई हुण जागो आईया। किधरों आईया? पिंडरां वालियां संतां ने ऐन नवी कलाईया, मोटरसाइकिल वालियां ने पड़ मगर बठाईया, मगर बठाईया, मगर बठाईया। ਉਦੋਂ ਕੌਮ ਜਵਾਨੀਆਂ ਮਾਣਦੀ ਆ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ, ਉਦੋਂ ਕੌਮ ਦਾ ਹੁੰਦਾ ਭਵਿੱਖ ਰੋਚਨ ਹੁੰਦਾ ਦਾਨ ਮਹਾਬਲੀ, ਜਦੋਂ ਦਾਨੀਆਂ ਦਾ ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ, ਫਰਜ਼ ਹੈ ਪੰਥ ਦੇ ਬਾਨੀਆਂ ਦਾ, ਜ਼ਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਆਓ ਸਾਰੀ ਸੰਗਤ ਇੱਕ ਵਾਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੂੰ ਯਾਦ ਕਰਕੇ, ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪਣਾ ਕਰੀਏ ਜੀ। ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਸੀਸ ਇਮਾਰਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ, ਸੀਸ ਇਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ, ਸੀਸ ਇਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ, ਸੀਸ ਇਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਗੁਰਮੁਖੋ ਇਹਨਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ, ਗੱਲ ਸਮੇਂ ਨੇ ਆਪਣੀ ਆਖ ਦਿੱਤੀ ਤੇ ਅਰਥ ਕੱਢਣਾ ਕੰਮ ਜਵਾਨੀਆਂ ਦਾ, ਕੌਮ ਉਸ ਨੂੰ ਕਦੇ ਨਹੀਂ ਮਾਫ ਕਰਦੀ ਜਿਹੜਾ ਮੁੱਲ ਨਾ ਪਾਵੇ ਕੁਰਬਾਨੀਆਂ ਦਾ। ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਧੰਨਵਾਦ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ, ਪ੍ਰਬੰਧ ਸਾਹਿਬਾਨਾਂ ਦਾ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਤੇ ਪਾਓ ਫਤਿਹ, ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सत श्री अकाल।